बसंती चोला, मेरा रंग दे बसंती चोला, मेरा रंग दे, मेरा रंग दे बसंती चोला, ओए रंग दे बसंती चोला माए, रंग दे बसंती चोला। जिस चोले को पहन शिवाजी खेले अपनी जान पे, जिसे पहन झांसी की रानी मिट गई अपनी आन पे, आज सी को पहन के निकला, पहन के निकला, आज सी को पहन के निकला, हम मस्तों का टोला, मेरा रंग दे बसंती चोला, मेरा रंग दे बसंती चोला, मेरा रंग दे, मेरा रंग दे बसंती चोला, ओए रंग दे बसंती चोला माए, रंग दे बसंती चोला। बड़ा ही गहरा दाग है यारो जिसका गुलामी नाम है, बड़ा ही गहरा दाग है यारो जिसका गुलामी नाम है, उसका जीना भी क्या जीना जिसका देश गुलाम है, सीने में जो दिल था यार आज बना वो शोला, मेरा रंग दे बसंती चोला, मेरा रंग दे बसंती चोला, मेरा रंग दे, मेरा रंग दे बसंती चोला, ओए रंग दे बसंती चोला माए, रंग दे बसंती चोला। मैं संगीता दा थोड़े वालों बड़ा धन्यवादी हाँ, नाल ही उन्हें सारे सज्जनों का जिन्होंने सचमुच ही डूंगी झुकी मार के दान दिता। जिदा मैं जिक्र किया काफ़ी पैसे खर्च हुए आ, सानू कहड़ा लाखां पति लोग देंदे आ पैसे, तो ही लैंदे आ इत्थे ही खर्च दिंदे आ, और तुहाडी ही अपील आ, जे उन्हां नूं अपील करिए उन्हां नूं असीं नहीं करदे, उन्हां नूं होर करदे आ अपील, लखां ही पाउंड दे ही जांदे आ जिथे उन्हां नूं देना, बड़ी बड़ियां कंपनियां टोरियां नूं दे जांदियां। एक बारी रामू वाली अकाली बुलबुल हमटन मेरे नाल स्टेज शेयर की थी, उन्हें तो हम बोलते ने गल कही तो एमरजेंसी तो खिलाफ जो अकालिया ने लड़ाई लड़ी है वो सानू गोल्डन मैडल मिलना चाहिए। हूँ मैं कहना है कि जो अतवाद तो खिलाफ कम्युनिस्ट मूवमेंट ने, कम्युनिस्ट पार्टियां ने लड़ाई लड़ी है, जे अज कि गोल्डन मैडल का हक वा तो हम कम्युनिस्ट मूवमेंट और कम्युनिस्ट पार्टियां खासकर CPIM इतने बस नहीं, जो कि साडा मसला इतने गंभीरता फड़िया, चाहे वह बिजली का मसला सी, चाहे वह रेसिज्म का मसला सी, चाहे एंटी सर्टिफिकेट का मसला सी, चाहे इधरों मर्द वगैतर मंगाने का मसला सी, मैं मानना कह दिना कि जे साड़ी आवाज पार्लीमेंट तक पहुंची है वह कॉमरेड सुरजीत होनी इतने बैठे ने, जिन्हें हर मसले से हिंदुस्तान की सरकार का ध्यान दवाया और उसे साडा मसला उठाया। ये तो मत मैं हूँ इन्हों की इंट्रोडक्शन नहीं करनी, हूँ थोड़े सामने कॉमरेड सुरजीत जी अपना भाषण देंगे, मैं समझ इन्हों का बड़ा धन्यवाद। भराओ तो भैनों, मैं बड़ी खुशी है कि इंडियन वर्कर एसोसिएशन की 50वीं वरेगंढ से सुनेहा देने का मैं मौका मिलया। सब तो पहला मैं थोड़ा तो बड़ी डाढ़ी दिलचस्पी होगी कि पंजाब के संबंध में कुछ कहाँ
क्योंकि पंजाब का मसला केवल पंजाब का मसला नहीं, हिंदुस्तान की एकता ना जुड़िया हुआ है। इसलिए आज पंजाब की दिलचस्पी नहीं, हिंदुस्तान के कोने कोने जिस कारण दिलचस्पी है किस मसले का हल किवें होता है। ये तो पहला मैं इंडियन वर्कर एसोसीएशन जी पहली वरेगंढ मना रहा हूं, उस संबंध में कुछ शब्द कहना चाहना। ये बड़ी ध्रुव दृष्टि की गल सी कि जेडे हिंदुस्तानी उन्होंने दिनों में आए, जिन्हों चो मेरे वीर इतने बैठे ने कुछ, उन्होंने इतने आके उन्होंने चो बहुते पंजाबी सन, उन्होंने दिनों में उन्होंने आके जिस वेले संगठन बनाने की यत्न किया, दो गल्लां ध्यान में उदों रखियां, अज वक्री गल है क्योंकि अब जमाती कोल बड़ा निखर के सामने आ गया। उदो अजे भारतीय मजदूरों का इतों की मजदूर जमात नाल भी जथेबंदी नाल भी तालमेल नहीं, लेकिन मजदूरी करने वास्ते आए और दो गलों का ध्यान उदो रखिया। एक एक जो ना रखन लगे उदो मजदूर का ना सामने रखे, जेड़ा उन्होंने दूरदृष्टि, क्योंकि वो ही जमात है जेड़ी दुनिया के भविष्य का तर्जमानी करती, और दूजे पंजाबी हुंदे हुए उन्होंने अपने वल झात नहीं मारी बल्कि उन्हें देश का ख्याल रखा, जिस देश का पंजाब एक छोटा जा हिस्सा और उस सभा का नाम भारतीय रखे। इन लोगों की बहुत बड़ी देन है जेडे अज साडे च भी बैठे ने, और उस विरसे जिन्होंने इन्होंने कायम किया, अज भारतीय मजदूर सभा उसे विरसे अगे खड़ रही, अज मजदूर जमात की दृष्टि को सामने रख के ये अपनी नीति तय करती है। और इसलिए अज भारतीय मजदूर सभा आजादी तो पिछों नस्ल विरके का सवाल हो, इतों के मजदूरों के संघर्ष का सवाल हो, या कौमी मुक्ति संघर्षों की हिमायत का सवाल हो, कोई ऐसा सवाल हो, या अपने देश की आजादी को खतरे का सवाल हो, या जमहूरी त्यौहार का सवाल हो, भारतीय मजदूर सभा अगे होकर इस गल लड़ती रही। और ये गल अज माण ना कह सकते हैं, भावें कभी भी किसी गल तो कोई संतुष्ट नहीं होना चाहिए, माण ना कह सकते हैं कि भारतीय मजदूर सभा ने जिन्हां लोगों ने अज तो 50 वरे बुनियाद रखी सी, जिहड़ियां आसां उस सभा तो रखियां सन, इन्होंने कोशिश की है कि उन्हें पूरा करन, भावें अजे बड़ा कुछ होर करना बाकी है, क्योंकि उदों के मुकाबले हालात बड़े बदल गए। अज इत्थे साडा काम अपने तक सीमित नहीं रहना चाहिए, अज ये लड़ाई असीं तद लड़ सकते हैं जे होर जिन्हों ब्लैक पीपल कहते हैं उन्होंने साढ़े संबंध डूंगे हो। साडा संपर्क इतने पाकिस्तान के बड़े वो लोग बैठे हैं जेडे पाकिस्तान से फौजी राज के खिलाफ संघर्ष कर रहे हैं, इतने बंगलादेश के लोग बैठे हैं जिते उतने के फौजी राज के खिलाफ संघर्ष कर रहे हैं, और अब जो संघर्ष छोटा जा संघर्ष नहीं, तुम बंगलादेश पिछले दिन दिया खबर सुनिया हो कि भारे जोर न सारे देश में एड्डी बड़ी मजबूत लहर उठी। इतने होर अफ्रीकी देशों के लोग बैठे हैं जेडे अजे भी दरड़े जा रहे हैं और आजादी की घोल कर रहे हैं, साडा काम बन रहा है असं उन्होंने सारे का सहयोग देिए, तो असं ऐसा एक एका कायम करिए जेड़ा साम्राज ने इन्ने मुद्दत तो पिछों भी अपनी बस्तियों लुट के जोड़ा नस्ली वितकरा कायम रखिया, और जिस वितकरे हूँ अज की सरकार जी है इतों की होर तिखा करी जाती है हर पक्ष तो असी खिलाफ संघर्ष को तेज कर सके। इसलिए मैं ये बारे नहीं कहना, मैं समझना कि साढ़े इतने लीडरशिप को भारतीय सभा को होर प्रसार करना चाहिए, बधेरे लोगों को विस्तार करना चाहिए, तेरू नेड़ करना चाहिए होरना संगठनों, और कोई जब तक तुसी वो जो मजदूर ना है वह सिर ता उच्चा होंगे जिथे कि भी मनुखता की भलाई लिए संघर्ष होंगे
ਉੱਥੇ ਤੁਹਾਨੂੰ ਉੱਥੇ ਹਾਜ਼ਰ ਹੋਣਾ ਚਾਹੀਦਾ। ਦੂਜੀ ਗੱਲ ਮੈਂ ਤੁਹਾਡੀ ਜਾਣਕਾਰੀ ਲਈ ਦੱਸਣੀ ਹੈ, ਮੈਂ ਸੋਚ ਰਿਹਾ ਸੀ ਵੀ ਜਦੋਂ ਕਰਤਾਰ ਸਿੰਘ ਨਾਗਰੇ ਦੀ ਪੋਤੀ ਬੋਲੀ ਹੈ ਇੱਥੇ, ਸ਼ਾਇਦ ਉਹ ਆਪਣੇ ਘਰ ਦੇ ਵਿਰਸੇ ਦੀ ਚਰਚਾ ਕਰੇ, ਸ਼ਾਇਦ ਉਹਨੂੰ ਨਾਂ ਵੀ ਪਤਾ। ਅਸਲ 'ਚ ਗੱਲ ਇਹ ਹੈ ਵੀ ਇਹ ਟੱਬਰ ਇਹਨਾਂ ਦੀ ਪੰਜਾਬ ਦੀ ਕੌਮੀ ਲਹਿਰ ਨੂੰ ਬਹੁਤ ਵੱਡੀ ਦੇਣ, ਔਰ ਉਹੀ ਦੇਣ ਦਾ ਪ੍ਰਭਾਵ ਸੀ ਵੀ ਕਰਤਾਰ ਸਿੰਘ ਨਾਗਰੇ ਨੇ ਇੱਥੇ ਆ ਕੇ ਭਾਰਤੀ ਮਜ਼ਦੂਰ ਸਭਾ 'ਚ ਕੰਮ ਕਰਨਾ ਸ਼ੁਰੂ ਕੀਤਾ। ਉਹਨਾਂ ਦੇ ਚਾਚੇ ਗਿਆਨੀ ਸਰਦਾਰਾ ਸੀ, ਉਹਨਾਂ ਵਿਅਕਤੀਆਂ ਤੋਂ ਸੀ ਜਿਹੜੇ ਅਕਾਲੀ ਲਹਿਰ ਦੇ ਮੋਢੀ ਸੀ, ਔਰ ਜਿਹਨਾਂ ਨੂੰ 25 ਤੋਂ ਜਦੋਂ ਅਕਾਲੀਆਂ ਦਾ ਮੋਰਚਾ ਫਤਿਹ ਹੋ ਗਿਆ ਉਦੋਂ ਕਾਂਗਰਸ ਦਾ ਪੱਲਾ ਫੜ ਕੇ ਗਦਰੀ ਲਹਿਰ ਦਾ ਸਹਾਰਾ ਲੈ ਕੇ ਲਗਾਤਾਰ ਹੀ ਸੇਵਾ ਕੀਤੀ ਔਰ ਸਾਲਾਂ ਬੱਧੀ ਜੇਲ੍ਹਾਂ ਵਿੱਚ ਰਹੇ। ਉਹ ਵਿਅਕਤੀ ਸੀ ਗਿਆਨੀ ਸਰਦਾਰਾ ਸਿੰਘ, ਜਿਹਨਾਂ ਨੇ ਮਾਸਟਰ ਸੁੰਦਰ ਸਿੰਘ ਲਾਲਪੁਰੀ ਨਾਲ ਲਾਇਲਪੁਰ ਵਿੱਚ ਮਾਸਟਰ ਸੁੰਦਰ ਸਿੰਘ ਲਾਲਪੁਰੀ ਉਹਨਾਂ ਬਿਨਾਂ ਵਿੱਚ ਮਾਸਟਰ ਤਾਰਾ ਸਿੰਘ ਤੋਂ ਵੀ ਅੱਗੇ ਵੱਧ ਕੇ ਆਗੂ ਸਨ ਅਕਾਲੀ ਲਹਿਰ ਦੇ ਮੋਢੀਆਂ ਵਿੱਚੋਂ, ਔਰ ਉਹਨਾਂ ਨਾਲ ਮਿਲ ਕੇ ਉਹਨਾਂ ਨੇ ਸੈਕੂਲਰਿਜ਼ਮ ਦਾ ਪਹਿਲਾਂ ਤੋਂ ਲੈ ਕੇ ਸੈਕੂਲਰਿਜ਼ਮ ਦਾ ਪ੍ਰਭਾਵ ਫਿਰਕਾ ਪ੍ਰਸਤੀ ਦਾ ਨਹੀਂ ਇਹ ਨਿਖੇੜਾ ਕੀਤਾ। ਔਰ ਤੁਸੀਂ ਸੁਣਿਆ ਹੋਣਾ, ਪੁਰਾਣੇ ਲੋਕਾਂ ਨੂੰ ਪਤਾ ਹੋਣਾ, ਕੈਨੇਡੀਅਨ ਅਮਰੀਕਨ ਪ੍ਰੈਸ ਸੋਸਾਇਟੀ ਦਾ ਅਖਬਾਰ ਕੱਢਦੀ ਸੀ ਦੇਸ਼ ਸੇਵਕ, ਗਿਆਨੀ ਸਰਦਾਰਾ ਸਿੰਘ ਉਸ ਅਖਬਾਰ ਦੀ ਜਿੰਦ ਜਾਨ ਸਨ, ਔਰ ਸਾਰੀ ਉਮਰ ਔਰ ਕਿਸਾਨ ਤਾਰੀਖ ਵਿੱਚ ਬੈਟਰਮੈਂਟ ਲੈ ਦੀ ਤਾਰੀਖ ਵਿੱਚ ਉਹ ਜੱਥਾ ਲੈ ਕੇ ਅੱਗੇ ਗਏ ਸਨ, ਔਰ ਉਹਨਾਂ ਕੋਈ ਕਿਸਾਨਾਂ ਦਾ ਅੰਦੋਲਨ ਨਹੀਂ ਜਿਹਦੇ 'ਚ ਹਿੱਸਾ ਨਾ ਲਿਆ ਹੋਵੇ। ਉਹਨਾਂ ਦਾ ਇਹ ਪ੍ਰਭਾਵ ਸੀ ਜਿਸ ਪ੍ਰਭਾਵ ਨਾਲ ਇਹਨਾਂ ਦੇ ਪਰਿਵਾਰ ਵਿੱਚ ਦੇਸ਼ ਭਗਤੀ ਦਾ ਜਜ਼ਬਾ ਭਾਵਨਾ ਪੈਦਾ ਹੋਈ, ਔਰ ਉਹ ਭਾਵਨਾ ਸੀ ਜਿਹਨੇ ਇੱਥੇ ਲੋਕਾਂ ਨੂੰ ਸੰਗਠਿਤ ਕਰਨ ਵਿੱਚ ਮਦਦ ਕੀਤੀ। ਮੈਂ ਜਦੋਂ 55 ਵਿੱਚ ਆਇਆ ਉਦੋਂ ਕਰਤਾਰ ਸਿੰਘ ਭਾਰਤੀ ਮਜ਼ਦੂਰ ਸਭਾ ਦਾ ਪ੍ਰਧਾਨ ਸੀ, ਉਦੋਂ ਪਹਿਲੀ ਵਾਰੀ ਸੀ ਕਵੈਂਟਰੀ 'ਚ ਬੜਾ ਵੱਡਾ ਜਲਸਾ ਹੋਇਆ, ਔਰ ਉਹਨਾਂ ਦਿਨਾਂ 'ਚ ਇੱਥੇ ਬਾਕੀ ਜਿਹੜੇ ਸੰਪਰਕ ਵਾਲੇ ਨੇ ਬੜੇ ਚੰਦ ਲੋਕ ਸੀ, ਔਰ ਜਿਹੜੀਆਂ ਕਠਿਨਾਈਆਂ ਸਨ ਅੱਜ ਦੇ ਲੋਕ ਅਨੁਭਵ ਨਹੀਂ ਕਰ ਸਕਦੇ, ਜਿੱਦਾਂ ਕਿਰਪਾਲ ਸਿੰਘ ਹੋਣੀ, ਧਾਮੀ ਹੋਣੀ ਉਹਨਾਂ ਦਿਨਾਂ 'ਚ ਰਹਿੰਦੇ ਸੀ। ਅੱਜ ਦੇ ਮਕਾਨਾਂ 'ਚ ਪਰਿਵਾਰਾਂ ਦਾ ਜਿਹੜਾ ਹਾਲ ਹੈ ਅਤੇ ਉਦੋਂ ਦਾ ਹਾਲ ਜੇ ਵੇਖੋ ਤਾਂ ਬਿਲਕੁਲ ਮੁਖਤਲਿਫ ਸੀ, ਔਰ ਸ਼ਾਇਦ ਤਨਖਾਹਾਂ ਵੀ ਜਿਹੜੀਆਂ ਇਹਨਾਂ ਦੀਆਂ ਸਨ ਉਹ ਵੀ ਜਿੰਨੀਆਂ ਕੁ ਮਹਿਦੂਦ ਸੀ, 5 ਪਾਉਂਡ ਹਫ਼ਤੇ ਦੇ ਮੁਸ਼ਕਲ ਨਾਲ ਮਿਲਣੇ, ਅਤੇ ਉਹਨਾਂ ਨੇ ਨਿਰਵਾਹ ਕਰਨਾ, ਉਹ ਕਠਿਨਾਈਆਂ ਸੀ ਜਿਹਨਾਂ 'ਚੋਂ ਇਹ ਲੰਘੇ, ਤਦ ਵੀ ਲੋਕ ਜਿਹੜੇ ਸੰਘਰਸ਼ ਕਰਦੇ ਚਲੇ ਗਏ। ਇਹ ਪਾਸਾ ਸੀ ਸਾਨੂੰ ਉਹਨਾਂ ਰਵਾਇਤਾਂ ਨੂੰ ਜਿਹੜੀਆਂ ਪੰਜਾਬ ਦੀਆਂ ਬੜੀਆਂ ਉੱਘੀਆਂ ਰਵਾਇਤਾਂ ਨੇ ਉਹਨਾਂ ਨੂੰ ਜਿਉਂਦਾ ਕਰਨ ਦੀ ਲੋੜ ਹੈ। ਹੁਣ ਜਿੱਥੇ ਤੱਕ ਪੰਜਾਬ ਦਾ ਸਵਾਲ ਹੈ ਉਹਦੇ ਸੰਬੰਧ ਵਿੱਚ ਵੀ ਬੜੀ ਦੁੱਖ ਦੀ ਗੱਲ ਹੈ। ਦੁੱਖ ਦੀ ਗੱਲ ਇਹ ਹੈ ਵੀ ਜਿੱਥੇ ਤੱਕ ਅੰਗਰੇਜ਼ ਦੇ ਖਿਲਾਫ ਆਜ਼ਾਦੀ ਦੇ ਸੰਗਰਾਮ ਦਾ ਸੰਬੰਧ ਸੀ, ਪੰਜਾਬ ਦਾ ਸਿਰ ਸਾਰੇ ਹਿੰਦੁਸਤਾਨ 'ਚ ਨਹੀਂ ਦੁਨੀਆਂ 'ਚ ਉੱਚਾ ਹੁੰਦਾ। ਕਦ ਤੋਂ ਲੈ ਕੇ ਪੰਜਾਬ ਨੇ ਸੰਘਰਸ਼ ਸ਼ੁਰੂ ਕੀਤਾ ਉਹ ਵੀ ਇਤਿਹਾਸ ਦੇ ਪੰਨੇ ਲੋਕਾਂ ਨੂੰ ਯਾਦ ਨਹੀਂ। ਜਦੋਂ ਲਾਲਪੁਰ ਦੀ ਬਾਹਰ ਵਸੀ ਅਤੇ ਉਹਦੇ ਉੱਤੇ ਨਵਾਂ ਕਾਨੂੰਨ ਠੋਸਣ ਦੀ ਅੰਗਰੇਜ਼ ਨੇ ਕੋਸ਼ਿਸ਼ ਕੀਤੀ ਕਿ ਤੁਸੀਂ ਦਰਖਤ ਨਹੀਂ ਵੱਢ ਸਕਦੇ, ਉੱਥੋਂ ਜਿਸ ਅਜੀਤ ਸਿੰਘ ਦਾ ਜ਼ਿਕਰ ਨੇ ਕੀਤਾ, ਬਾਂਕੇ ਦੇ ਆਲ ਅਜੀਤ ਸਿੰਘ ਨੇ ਉਹਨਾਂ ਲੋਕਾਂ ਨੂੰ ਜਗਾਉਣਾ ਸ਼ੁਰੂ ਕੀਤਾ ਉਸ ਕਾਨੂੰਨ ਦੇ ਖਿਲਾਫ, ਸਾਨੂੰ ਇਹ ਅਧਿਕਾਰ ਵੀ ਨਹੀਂ। ਔਰ ਉਦੋਂ ਵੀ ਕਵਿਤਾ ਜਿਹੜੀ ਸੀ, ਪਗੜੀ ਸੰਭਾਲੋ ਜੱਟਾ, ਜਾਣੀ ਕਿਸਾਨ ਨੂੰ ਹਲੂਣਾ ਸੀ, ਕਿਉਂਕਿ ਬਹੁਤੇ ਲੋਕ ਜੱਟ ਸੀ ਉੱਥੇ, ਕਿਸਾਨ ਨੂੰ ਹਲੂਣਾ ਦੇਣ ਲਈ ਜਿਹੜੀ ਪਹਿਲੀ ਕਵਿਤਾ ਸੀ ਜਿਸ ਨੇ ਬੜਾ ਹੀ ਪੰਜਾਬ ਵਿੱਚ ਇੱਕ ਨਵੀਂ ਜਾਗਰਤਾ ਪੈਦਾ ਕੀਤੀ ਉਹ ਕਵਿਤਾ ਸੀ, ਉਹਦਾ ਪਹਿਲਾ ਮੁੱਖ ਬੰਦ ਸੀ ਪਗੜੀ ਸੰਭਾਲੋ ਜੱਟਾ, ਇਕੱਠਾ ਹੋ ਜਾਓ ਜਥੇਬੰਦੀ ਕਰਨ ਵਾਸਤੇ ਹੋਕਾ ਦਿੱਤਾ ਸੀ। ਔਰ ਉਹਨਾਂ ਨੂੰ 1905 ਦੀ ਇਹ ਗੱਲ ਹੈ, ਲਾਜਪਤ ਰਾਏ ਨੇ ਉਹਦੀ ਹਮਾਇਤ ਕੀਤੀ ਸੀ, ਬੰਕੇ ਦਿਆਲ ਅਜੀਤ ਸਿੰਘ ਲਾਜਪਤ ਰਾਏ, ਔਰ ਉਹਨਾਂ ਕਰਕੇ ਉਹਨਾਂ ਨੂੰ ਜ਼ਿਲ੍ਹਾ ਬਦਲ ਕੀਤਾ ਗਿਆ ਸੀ।
ਉਦੋਂ ਅਜੇ ਨਵੀਂ ਚੀਜ਼ ਉੱਠ ਰਹੀ ਸੀ ਜਿਸ ਨੇ ਅੰਗਰੇਜ਼ੀ ਸਾਮਰਾਜ ਦੇ ਖਿਲਾਫ ਇੱਕ ਚਿੰਗਿਆੜੀ ਉੱਠ ਰਹੀ ਸੀ ਜਿਹਨੇ ਭਾਂਬੜ ਦਾ ਕੰਮ ਦੇਣਾ ਸੀ ਉਹਨੂੰ ਇੱਥੋਂ ਬੁਲਾਉਣ ਵਾਸਤੇ। ਉਹਦੇ ਪਿੱਛੋਂ ਸਾਡੇ ਬੜੇ ਲੋਕ ਬੜੀਆਂ ਤੰਗੀਆਂ ਦਾ ਸ਼ਿਕਾਰ ਹੋ ਕੇ ਇਸ ਸਦੀ ਦੇ ਸ਼ੁਰੂ ਵਿੱਚ ਉਹਨਾਂ ਦਿਨਾਂ 'ਚ ਦੇਸ਼ ਤੋਂ ਨਿਕਲਣਾ ਸ਼ੁਰੂ ਹੋ ਗਿਆ। ਕੋਈ ਸ਼ੰਘਾਈ ਗਿਆ, ਹਾਂਗਕਾਂਗ ਗਿਆ, ਟੱਪਦੇ ਟੱਪਦੇ ਉਹਨਾਂ ਹਵਾਈ ਜਹਾਜ਼ ਹੁੰਦੇ ਨੇ ਸੀ ਉਹਨਾਂ ਦਿਨਾਂ ਵਿੱਚ, ਉਹਨਾਂ ਦਿਨਾਂ 'ਚ ਜਹਾਜ਼ਾਂ 'ਚ ਲੰਘਦੇ ਵੜਦੇ, ਕੋਈ ਅਮਰੀਕਾ ਜਾ ਵੜਿਆ, ਕੈਨੇਡਾ ਜਾ, ਉੱਥੇ ਜਾ ਕੇ ਪਾ ਲੱਗੀ ਗਦਰ ਪਾਰਟੀ ਦਾ ਬੰਨ ਬੰਨ। ਉਹ ਵਿਰਸਾ ਸੀ ਸਾਡਾ ਜਦੋਂ ਉਹਨਾਂ ਵੇਖਿਆ ਆਜ਼ਾਦੀ ਦਾ ਮੁੱਲ ਕੀ ਹੁੰਦਾ ਹੈ, ਅਤੇ ਉਸ ਵੇਲੇ ਸਭ ਕੁਝ ਤਿਆਗ ਕੇ ਘਰ ਕਾਟ ਸਭ ਕੁਝ ਤਿਆਗ ਕੇ ਬੀੜਾ ਚੁੱਕ ਲਿਆ, ਕਸਮਾਂ ਖਾ ਲਈਆਂ ਅਸੀਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਦਾ ਕੰਮ ਕਰਾਂਗੇ, ਜਦ ਤੱਕ ਦੇਸ਼ ਆਜ਼ਾਦ ਨਹੀਂ ਹੁੰਦਾ ਸਾਡੇ ਇੱਥੇ ਜੀਣ ਦਾ ਕੋਈ ਹੱਜ ਨਹੀਂ। ਗਦਰ ਪਾਰਟੀ ਦੀਆਂ ਕੁਰਬਾਨੀਆਂ ਨੇ ਉਹਨਾਂ ਦਾ ਤਸੱਵਰ ਅਜੇ ਆਹ ਦ੍ਰਿਸ਼ਟੀਕੋਣ ਕਿ ਮਜ਼ਦੂਰਾਂ ਨੂੰ ਸੰਗਠਿਤ ਕਰਨਾ, ਸਿੱਧੀ ਗੱਲ ਸਮਝ ਲਈ ਕਿ ਦੇਸ਼ ਦੀ ਆਜ਼ਾਦੀ ਨਿਰਭਰ ਇਸ ਗੱਲ 'ਤੇ ਕਰਦੀ ਹੈ ਕਿ ਅਸੀਂ ਫੌਜਾਂ ਨੂੰ ਜਾ ਕੇ ਸੰਗਠਿਤ ਕਰ ਦਈਏ, ਉਹ 'ਚ ਬਗਾਵਤ ਕਰ ਦਈਏ, ਦੇਸ਼ ਆਜ਼ਾਦ ਹੋ ਜਾਊ। ਉਹਨਾਂ ਨੇ ਉਪਰਾਲਾ ਕੀਤਾ ਔਰ ਵੱਜ ਵੱਜ ਘਾਟ 'ਤੇ ਗੋਲੀਆਂ ਖਾਧੀਆਂ, ਫਾਂਸੀਆਂ ਦੇ ਰੱਸਿਆਂ 'ਤੇ ਚੜ੍ਹੇ ਕਰਤਾਰ ਸਿੰਘ ਸਰਾਭਾ ਵਰਗੇ, ਔਰ ਉਹਨਾਂ 'ਚੋਂ ਇੱਕ ਨੇ ਨਹੀਂ ਸੈਂਕੜਿਆਂ ਸਾਰੀਆਂ ਚੜ੍ਹਦੀਆਂ ਜਵਾਨੀਆਂ ਜੇਲ੍ਹ ਦੀਆਂ ਇੰਨੀ ਸਲਾਖਾਂ ਪਿੱਛੇ ਬਤੀਤ ਕਰ ਦਿੱਤੀ। ਮੈਂ ਸਿਰਫ ਅੰਡੇਮਾਨ ਇਸ ਵਾਸਤੇ ਗਿਆ ਕਿ ਉਹ ਜੇਲ੍ਹ ਵੇਖਾਂ ਜਿਸ ਜੇਲ੍ਹ ਵਿੱਚ ਕਾਲੇ ਪਾਣੀਆਂ ਵਿੱਚ ਗਦਰੀ ਸ਼ੂਰਬੀਰਾਂ ਨੂੰ ਰੱਖਿਆ ਗਿਆ ਸੀ, ਔਰ ਜਦ ਉਸ ਜੇਲ੍ਹ ਦੀ ਬਣਤਰ ਦੇਖੀ ਸਾਨੂੰ ਪੰਜਾਬ ਦੀ ਕੋਈ ਜੇਲ੍ਹ ਨਹੀਂ, ਚਾਹੇ ਉਹ ਪਾਕਿਸਤਾਨ 'ਚ ਰਿਹਾ ਪੰਜਾਬ ਹੋਵੇ ਚਾਹੇ ਇੱਧਰਲਾ ਪੰਜਾਬ ਹੋਵੇ, ਜਿਹੜੀ ਮੈਂ ਨਾ ਦੇਖੀ ਹੋਵੇ ਆਪ ਕੇ ਜੀ ਹੈ, ਲੇਕਿਨ ਅੰਡੇਮਾਨ ਨੂੰ ਦੇਖਣ ਦਾ ਮੌਕਾ ਨਹੀਂ ਮਿਲਿਆ। ਇੱਥੇ ਸਾਰੀਆਂ ਜੇਲ੍ਹਾਂ 'ਚੋਂ ਸਭ ਤੋਂ ਭੈੜੀ ਨਾਭੇ ਦੀ ਜੇਲ੍ਹ, ਲੇਕਿਨ ਉੱਥੇ ਜਾ ਕੇ ਜੇ ਦੇਖਿਆ ਤੇ ਉਹ ਜੇ 10 ਸਾਲ ਵੀ ਜੇਲ੍ਹ 'ਚ ਰਹਿ ਜਾਏ, 20 ਸਾਲ ਵੀ ਰਹਿ ਜਾਏ, ਇੱਕ ਆਦਮੀ ਦੂਏ ਦਾ ਮੂੰਹ ਨਾ ਸੀ ਦੇਖ ਸਕਦਾ। ਸਵਰਗਰ ਵੀ ਉੱਥੇ ਰਿਹਾ, ਯਾਨੀ ਕਿਸੇ ਨੂੰ ਇਸ ਢੰਗ ਦਾ ਬਣਤਰ ਹੈ ਸਾਰੀ ਜੇਲ੍ਹ ਦੀ ਵੀ ਲਗਾਤਾਰ ਹੀ ਕਤਲ, ਇੱਕ ਦੂਸਰੇ ਦਾ ਮੂੰਹ ਦੇਖਣ ਦਾ ਤੁਹਾਨੂੰ ਮੌਕਾ ਨਹੀਂ ਮਿਲ ਸਕਦਾ, ਐਸੀ ਜੇਲ੍ਹ ਬਣ ਗਈ। ਹੁਣ ਉਹ ਯਾਦਗਾਰ ਦੇ ਤੌਰ 'ਤੇ ਉਸਨੂੰ ਕਾਇਮ ਰੱਖਿਆ ਹੋਇਆ, ਲੋਕ ਯਾਤਰਾ ਕਰਨ ਵਾਸਤੇ ਜਾਂਦੇ ਨੇ ਉਹਨਾਂ ਲੋਕਾਂ ਦਾ ਦੇਖਣ। ਤੇ ਇਸ ਵਾਸਤੇ ਉਹ ਚੀਜ਼ਾਂ ਸੀ, ਇਹ ਵਿਰਸਾ ਸੀ ਸਾਡਾ, ਸਾਡਾ ਵਿਰਸਾ ਇਹ ਸੀ ਕਿ ਉਹਨਾਂ ਲੋਕਾਂ ਨੂੰ ਪ੍ਰਵਾਨੀ ਕੀਤੀ ਸਭ ਘਰ ਕਾਰ। ਔਰ ਜੇ ਹੁਣ ਅਸੀਂ ਦੇਖੀਏ ਜਿਹਨਾਂ ਲੋਕਾਂ ਨੇ ਆਪਣੀਆਂ ਸਾਰੀਆਂ ਜ਼ਿੰਦਗੀਆਂ ਇਸ ਲੇਖੇ ਰਾਤੀਆਂ, ਇੱਕ ਨਹੀਂ ਬਾਬਾ ਵਿਸਾਖਾ ਸਿੰਘ, ਭਾਈ ਸੰਤੋਖ ਸਿੰਘ, ਭਾਈ ਰਤਨ ਸਿੰਘ, ਜਿੰਨੇ ਨੇ ਭਾਈ ਬਾਬਾ ਜਵਾਲਾ ਸਿੰਘ, ਭਾਈ ਕੇਸਰ ਸਿੰਘ, ਬਾਬਾ ਕੇਸਰ ਸਿੰਘ, ਸਾਡੇ ਆਪਣੇ ਆਂਢ ਗੁਆਂਢ ਵਿੱਚ ਸਾਨੂੰ ਬੜਾ ਮਾਣ ਅਤੇ ਐਸੀਆਂ ਹਸਤੀਆਂ ਕਾਇਮ ਕੀਤੀਆਂ ਜਿਨ੍ਹਾਂ ਨੇ ਇੱਕ ਗੱਭਰੂ ਨਹੀਂ ਹਜ਼ਾਰਾਂ ਗੱਭਰੂਆਂ ਨੂੰ ਦੇਸ਼ ਦੀ ਆਜ਼ਾਦੀ ਵਾਸਤੇ ਉਤਸ਼ਾਹ। ਬਾਬਾ ਕਰਮ ਸਿੰਘ ਚੀਮਾ, ਬਾਬਾ ਪਾਲ ਸਿੰਘ, ਸਾਡਾ ਉਹ ਵਿਰਸਾ ਸੀ ਜਦੋਂ ਬਬਰਕ ਆ ਗਿਆ, ਅਕਾਲੀ ਲਹਿਰ ਅਤੇ ਜ਼ੁਲਮ ਨੂੰ ਦੇਖ ਕੇ ਝੰਡੇ ਬੁਲੰਦ ਕੀਤੇ, ਔਰ ਇੱਕ ਆਦਮੀ ਐਸੇ ਨੂੰ ਨਿਸ਼ਾਨਾ ਨਹੀਂ ਬਣਾਇਆ ਜਿਹੜਾ ਬੇਗੁਨਾਹ ਹੋ। ਔਰ ਉਹਨਾਂ ਬਹੁਤੇ ਜਿਹੜੇ ਕਤਲ ਕੀਤੇ ਉਹ ਕੀਤੇ ਜਿਹੜੇ ਸਿੱਖ ਦਲਾਲ ਸਨ ਅੰਗਰੇਜ਼ੀ ਸਾਮਰਾਜ ਦੇ, ਔਰ ਉਹਨਾਂ ਦੇ ਹੱਥੋਂ ਬਹੁਤ ਘੱਟ ਗਿਣਤੀ 'ਚ ਐਸੇ ਦਲਾਲ ਹੋਣਗੇ ਜਿਹੜੇ ਕਿਸੇ ਹੋਰ ਧਰਮ ਨਾਲ ਸੰਬੰਧ ਰੱਖਦੇ ਹੋਣ, ਕਿਉਂਕਿ ਨਿਸ਼ਾਨਾ ਕੇਵਲ ਅੰਗਰੇਜ਼ ਦੇ ਖਿਲਾਫ ਸੀ। ਕਦੀ ਇਸ ਕਿਸਮ ਦਾ ਭਾਵਨਾ ਪੈਦਾ ਨਹੀਂ ਹੋਈ ਅਕਾਲੀ ਲਹਿਰ 'ਚ, ਭਾਵਨਾ ਪੈਦਾ ਨਹੀਂ ਹੋਈ ਅਕਾਲੀ ਲਹਿਰ ਦਾ, ਉਹਨਾਂ ਦਿਨਾਂ ਵਿੱਚ ਕੌਮੀ ਤਰੀਕ ਦਾ ਇੱਕ ਐਸਾ ਅੰਗ ਸੀ, 1930 ਤੱਕ ਇੱਕ ਐਸਾ ਅੰਗ ਸੀ ਅਕਾਲੀ ਲਹਿਰ, ਅਤੇ ਅਕਾਲੀ ਔਰ ਕਾਂਗਰਸੀ 'ਚ ਕੋਈ ਅੰਤਰ ਨਹੀਂ ਸੀ ਉਹਨਾਂ ਦਿਨਾਂ ਵਿੱਚ। ਇਹ ਬਿਮਾਰੀ 1932 ਤੋਂ ਲੈ ਕੇ ਚੱਲੀ ਜਦੋਂ ਨਹਿਰੂ ਰਿਪੋਰਟ ਆ ਗਈ, ਜਦੋਂ ਜੁਦਾਖਾਨਾ ਇੰਤਖਾਬ ਦਾ ਸਵਾਲ ਆ ਗਿਆ ਤਾਂ ਇੰਨੇ ਸਿੱਖਾਂ ਦੇ ਨੁਮਾਇੰਦੇ, ਅੰਗਰੇਜ਼ ਨੇ ਨਵੀਂ ਚਾਲ ਚੱਲੀ, ਇੰਨੇ ਸਿੱਖਾਂ ਦੇ ਨੁਮਾਇੰਦੇ ਹੋਣਗੇ, ਇੰਨੇ ਹਿੰਦੂਆਂ ਦੇ ਹੋਣਗੇ, ਇੰਨੇ ਮੁਸਲਮਾਨਾਂ ਦੇ ਹੋਣਗੇ, ਆਦਮੀਆਂ ਦੇ ਨੁਮਾਇੰਦੇ ਨਹੀਂ, ਪੰਜਾਬੀਆਂ ਦਾ ਕੋਈ ਨੁਮਾਇੰਦਾ ਨਹੀਂ ਹੋਊਗਾ। ਇਸ ਢੰਗ ਦੀ ਲਕੀਰ ਖਿੱਚ ਦਿੱਤੀ ਸੀ ਔਰ ਨਹਿਰੂ ਰਿਪੋਰਟ ਨੇ ਵੀ ਉਸਨੂੰ ਕਬੂਲ ਕਰ ਲਿਆ। ਉਦੋਂ ਜਾ ਕੇ ਫਿਰਕਾ ਪ੍ਰਸਤੀ ਦੀ ਜੜ ਬਚੀ, ਕਈਆਂ ਨੂੰ ਪਤਾ ਹੀ ਨਹੀਂ, ਕਈ ਹੈਰਾਨ ਹੁੰਦੇ ਇਸ ਗੱਲ ਨੂੰ ਦੇਖ ਕੇ, ਇਤਿਹਾਸ ਦੇ ਕਈ ਪੱਤਰਿਆਂ ਦਾ ਪਤਾ ਨਹੀਂ। ਸਾਡੇ ਇਤਿਹਾਸ 'ਚ ਆਉਂਦਾ ਕੰਮ ਉਸ ਲਹਿਰ ਦੇ, ਪਹਿਲੀ
ਬਜ਼ੁਰਗ ਸਨ ਪਾਰਟੀ ਨੇ ਬੜੀ ਭਾਰੀ ਭੂਮਿਕਾ ਅਦਾ ਕੀਤੀ ਹੈ ਕਿਉਂਕਿ ਮੇਰਠ ਸਾਜਿਸ਼ ਦਾ ਮੁਕੱਦਮਾ ਉਹਨਾਂ 'ਤੇ ਚੱਲਿਆ ਜਿਹਨਾਂ ਨੇ ਪਹਿਲੀ ਕਾਨਫਰੰਸ ਮਜ਼ਦੂਰ ਕਿਸਾਨ ਪਾਰਟੀ ਦੀ ਕਲਕੱਤੇ 'ਚ ਕੀਤੀ 1929 ਵਿੱਚ ਲੇਕਿਨ ਮਜ਼ਦੂਰ ਕਿਸਾਨ ਪਾਰਟੀ ਸਭ ਤੋਂ ਪਹਿਲਾਂ ਬਣੀ ਜਾਂ ਬੰਗਾਲ 'ਚ ਜਾਂ ਪੰਜਾਬ 'ਚ 1927 ਵਿੱਚ ਔਰ ਤੁਸੀਂ ਹਰੋ ਹੈਰਾਨ ਹੋ ਜਾਓਗੇ ਭਾਈ ਉਹ ਮਤਾ ਕਿਹਨੇ ਪੇਸ਼ ਕੀਤਾ ਮਜ਼ਦੂਰ ਕਿਸਾਨ ਪਾਰਟੀ ਬਣਨ ਦਾ ਉਹ ਮਤਾ ਪੇਸ਼ ਕਰਨ ਵਾਲਾ ਮਾਸਟਰ ਤਾਰਾ ਸਿੰਘ ਸੀ ਅੰਦਾਜ਼ਾ ਲਾ ਸਕਦੇ ਹੋ ਔਰ ਮਾਸਟਰ ਤਾਰਾ ਸਿੰਘ ਨੇ ਅਟੈਕ ਕੀਤਾ ਸਰਦਾਰ ਮੰਗਲ ਸਿੰਘ ਹੈ ਜਿਹੜਾ ਕਾਂਗਰਸ ਵਰਕਿੰਗ ਕਮੇਟੀ ਦਾ ਮੈਂਬਰ ਸੀ ਉਹਨਾਂ ਦਿਨਾਂ ਵਿੱਚ ਹੁਣ ਵਿਰੋਧ ਤਾਂ ਕੀਤੀ ਵੀ ਕਾਂਗਰਸ ਦੇ ਹੁੰਦੇ ਹੋਇਆ ਇਸ ਸੰਗਠਨ ਦੀ ਕੋਈ ਲੋੜ ਨਹੀਂ ਤੇ ਮਾਸਟਰ ਤਾਰਾ ਸਿੰਘ ਜਵਾਬ ਦਿੰਦਾ ਵੀ ਕਾਂਗਰਸ ਜਿਹੜੀ ਆ ਮਲਟੀ ਕਲਾਸ ਆਰਗਨਾਈਜੇਸ਼ਨ ਇਹ ਬੜੇ ਬੜੇ ਧਨ ਕੁਬੇਰ ਵੀ ਨੇ ਇਹ ਚ ਲੋਕ ਨੇ ਇਹਦੀ ਸਾਡੀ ਆਵਾਜ਼ ਨਹੀਂ ਚੱਲ ਸਕਦੀ ਜਦ ਤੱਕ ਅਸੀਂ ਆਪਣੀ ਆਜ਼ਾਦ ਮਜ਼ਦੂਰਾਂ ਤੇ ਕਿਸਾਨਾਂ ਦੀ ਜਥੇਬੰਦੀ ਨਹੀਂ ਬਣਾਉਂਦੇ ਉਹੀ ਮਾਸਟਰ ਤਾਰਾ ਸਿੰਘ 1932 'ਚ ਫਿਰਕਾ ਪ੍ਰਸਤੀ ਦੇ ਰਾਜ ਪੈ ਗਿਆ ਉਹਦੀ ਤਸਵੀਰ ਹੋਰ ਸੀ ਉਸੇ ਤਾਰਾ ਸਿੰਘ 1935 'ਚ ਆ ਕੇ ਮਹਾਰਾਜਾ ਪਟਿਆਲਾ ਨਾਲ ਸਮਝੌਤਾ ਕਰ ਲਿਆ ਜਿਹੜਾ ਸ਼ਹੀਦ ਸੇਵਾ ਸਿੰਘ ਦਾ ਕਾਤਲ ਸੀ ਇਤਿਹਾਸ ਦੇ ਪੱਤੇ ਮਨੁੱਖ ਕਿੰਨਾ ਚਿਰ ਠੀਕ ਰਾਹ 'ਤੇ ਚੱਲਦਾ ਤੇ ਕਦੋਂ ਭਟਕ ਜਾਂਦਾ ਇਹਦੇ ਬਾਰੇ ਤੁਸੀਂ ਕਹਿ ਨਹੀਂ ਸਕਦੇ ਕਿ ਗੱਲ ਨਾਲ ਮੈਂ ਨਹੀਂ ਸਹਿਮਤ ਹੋ ਸਕਦਾ ਪ੍ਰੇਮ ਦੀ ਉਹਨੇ ਇੱਥੇ ਤਾਂ ਮੈਡਲ ਦੀ ਗੱਲ ਕਰੀ ਅਸੀਂ ਮੈਡਲ ਦੀ ਕੰਮ ਨਹੀਂ ਕਰਦੇ ਨਾ ਮੈਡਲ ਕਬੂਲ ਕਰਦੇ ਕਿਉਂਕਿ ਸਾਡੇ ਲਈ ਇੱਕ ਦ੍ਰਿਸ਼ਟੀਕੋਣ ਹੈ ਉਹ ਦ੍ਰਿਸ਼ਟੀਕੋਣ ਹੈ ਮਨੁੱਖਤਾ ਦੀ ਸੇਵਾ ਤੇ ਕਲਿਆਣ ਸਾਨੂੰ ਇਸ ਗੱਲ ਦਾ ਪਤਾ ਲੱਗਾ ਹੋਇਆ ਵੀ ਮਨੁੱਖੀ ਜੀਵਨ ਤੋਂ ਉੱਤਮ ਜੀਵਨ ਹੋਰ ਕੋਈ ਤੇ ਇਹ ਜੀਵਨ ਨੂੰ ਇਸ ਢੰਗ ਨਾਲ ਬਤਾਉਣਾ ਚਾਹੀਦਾ ਹੈ ਕਿ ਮਰਨ ਵੇਲੇ ਸ਼ਰਮਸਾਰ ਨਾ ਹੋਣਾ ਪਏ ਕਿ ਜੇ ਘੜੀ ਵੀ ਜਾਏ ਗਵਾਈ ਸਾਡਾ ਹੋ ਸਕੇ ਇਸ ਲਈ ਇਹ ਦ੍ਰਿਸ਼ਟੀਕੋਣ ਸੀ ਜਿਸ ਦ੍ਰਿਸ਼ਟੀਕੋਣ ਨਾਲ ਉਹ ਬੜੇ ਲੋਕ ਰਾਜਨੀਤੀ 'ਚ ਆਏ ਬੜੇ ਭਟਕਾ ਪੈਦਾ ਹੋਏ ਲੇਕਿਨ ਇਹ ਚੀਜ਼ਾਂ ਔਰ ਭਟਕਾ ਦਾ ਹੀ ਅੱਜ ਚਿੱਟਾ ਅੱਜ ਪੰਜਾਬ ਦੀ ਅਵਸਥਾ ਜਿਸ ਪੰਜਾਬ ਨੂੰ ਜਿਸਨੇ ਜਲਿਆਂ ਵਾਲਾ ਬਾਗ ਪੈਦਾ ਕੀਤਾ ਕੋਈ ਮਿਸਾਲ ਦੇ ਸਕਦਾ ਜਿਸ ਜਲਿਆਂ ਵਾਲੇ ਬਾਗ ਵਿੱਚ ਹਿੰਦੂਆਂ ਸਿੱਖਾਂ ਮੁਸਲਮਾਨਾਂ ਆਪਣਾ ਸਹੀ ਸਾਂਝਾ ਲਹੂ ਡੋਲ ਕੇ ਸਾਰੇ ਹਿੰਦੁਸਤਾਨ ਨੂੰ ਹਲੂਣਾ ਦਿੱਤਾ ਔਰ ਸਾਰੇ ਹਿੰਦੁਸਤਾਨ 'ਚੋਂ ਦੇਸ਼ ਨੂੰ ਆਜ਼ਾਦ ਕਰਾਉਣ ਲਈ ਇਨਕਲਾਬ ਜ਼ਿੰਦਾਬਾਦ ਦੀ ਬਾਗ ਉੱਠੀ ਸਾਡਾ ਵਿਰਸਾ ਸੀ ਜਿੱਥੇ ਮਜ਼ਦੂਰ ਕਿਸਾਨ ਲੈਣਾ ਨੇ ਆਗੂਆਂ ਨੇ ਇੱਕ ਬੜਾ ਨਵਾਂ ਤਸੱਵਰ ਦੇਸ਼ ਦੇ ਸਾਹਮਣੇ ਪੇਸ਼ ਕੀਤਾ ਇਹ ਵਿਰਸਾ ਲੈ ਕੇ ਅਸੀਂ ਤੁਰੇ ਸੀ ਕੁਰਬਾਨੀਆਂ ਦੀ ਕਤਾਰ ਵਿੱਚ ਅੱਜ ਜਦ ਜ਼ਿਕਰ ਕਰਦੇ ਨੇ ਅਕਾਲੀ ਜਾਂ ਹੋਰ ਫਿਰਕਾ ਪ੍ਰਸਤ ਕਿ ਕੁਰਬਾਨੀਆਂ ਜਿਹੜੀਆਂ ਨੇ ਸਿੱਖਾਂ ਨੇ ਬੜੀਆਂ ਕੀਤੀਆਂ ਉਹ ਭੁੱਲਦੇ ਉਹ ਕੁਰਬਾਨੀਆਂ ਇਸ ਗੱਲ ਹੀ ਨਹੀਂ ਸਨ ਕਿ ਬੇਗੁਨਾਹਾਂ ਦੇ ਕਤਲ ਕੀਤੇ ਜਾਣ ਉਹ ਕੁਰਬਾਨੀਆਂ ਇਸ ਗੱਲ ਇਸ ਬਾਤ ਤੇ ਸਨ ਕਿ ਅਸੀਂ ਪੰਜਾਬੀ ਲੋਕਾਂ ਨੂੰ ਇੱਕ ਕਰਕੇ ਵਿਦੇਸ਼ੀ ਸਾਮਰਾਜ ਨੂੰ ਦੇਸ਼ ਤੋਂ ਖਤਮ ਕਰਨਾ ਉਹ ਕੁਰਬਾਨੀ ਇਸ ਗੱਲ ਦੀ ਸਨ ਅਸੀਂ ਐਸਾ ਰਾਜ ਕਾਇਮ ਕਰਨਾ ਇਹਦੀ ਸਥਾਪਨਾ ਕਰਨੀ ਹੈ ਜਿੱਥੇ ਮਜ਼ਦੂਰ ਜਿਹੜਾ ਆਪਣੀ ਕਮਾਈ ਕਰਦਾ ਉਹ ਕਮਾਈ ਦਾ ਫਲ ਖਾ ਸਕਦਾ ਅੱਜ ਜਿਹੜੇ ਉਹਨਾਂ ਕੁਰਬਾਨੀਆਂ ਦੀ ਗੱਲ ਕਰਕੇ ਐਸੇ ਇਨਸਾਨੀਅਤ ਦੇ ਖਿਲਾਫ ਐਸੇ ਕਦਮ ਚੁੱਕ ਰਹੇ ਉਹਨਾਂ ਨੂੰ ਕੋਈ ਅਧਿਕਾਰ ਇਸ ਗੱਲ ਕਰਨ ਦਾ ਨਹੀਂ ਤਾਂ ਨਾ ਹੀ ਅੱਜ ਦੇ ਅਕਾਲੀ ਉਹਦੇ ਵਾਰਿਸ ਔਰ ਹੁਣ ਤੁਸੀਂ ਸੁਣਿਆ ਹੁਣ ਅਖਬਾਰਾਂ 'ਚ ਅੱਜ ਜਿਹੜੀ ਹੁਣ ਦੀ ਗੱਲ ਹੈ ਇਹਨਾਂ ਦੀ ਰਾਜਨੀਤੀ ਕਿੱਥੇ ਲੈ ਗਈ ਉਹ ਰਾਜਨੀਤੀ ਇੱਥੇ ਲੈ ਗਈ ਆ ਧਰਮ ਤੇ ਰਾਜਨੀਤੀ ਇੱਕ ਹੋਣਾ ਇਹ ਕਿੱਥੇ ਲੈ ਗਿਆ ਤੇ ਅੱਜ ਅਕਾਲ ਤਖ਼ਤ ਦੇ ਤਿੰਨ ਜਥੇਦਾਰ ਆ ਤਿੰਨੇ ਕਦੇ ਸੁਣਿਆ ਔਰ ਤਿੰਨੇ ਕਹਿੰਦੇ ਅਸੀਂ ਜਥੇਦਾਰ ਕਿਹੜਾ ਹੁਕਮ ਚੱਲੂ ਉੱਥੇ ਔਰ ਤਿੰਨੇ ਇੱਕ ਦੂਸਰੇ ਦੇ ਖਿਲਾਫ਼ ਫਤਵਾਦਾਰ ਕਰਦੇ ਕਿੱਥੇ ਗਿਆ ਅਕਾਲ ਤਖ਼ਤ ਅੱਜ ਇੱਕ ਤਸਵੀਰ ਪੈਦਾ ਹੋ ਚੁੱਕੀ ਹੈ ਮੈਨੂੰ ਇੱਕ ਬੜੀ ਖ਼ਬਰ ਮਿਲੀ ਹੈ ਜਿਹੜੀ ਦੁਖਦਾਈ ਹੈ ਜਾ ਕੇ ਤਸਦੀਕ ਕਰਨ ਦੀ ਗੱਲ ਹੈ ਤੇ ਜਿਸ ਬਰਨਾਲੇ ਦੀ ਗੁਣ ਇਸ ਗੱਲ ਵਿੱਚ ਸੀ ਜਿਹਨੇ ਸਟੈਂਡ ਲਿਆ ਸੀ ਇਸ ਗੱਲ ਤੇ ਮੈਂ ਸੰਵਿਧਾਨ ਦੀ ਸਹੁੰ ਖਾਧੀ ਹੈ ਮੈਂ ਇਹਨੂੰ ਅੱਡਾ ਨਹੀਂ ਬਣ ਦੇਣਾ ਗੋਲਡਨ ਟੈਂਪਲ ਨੂੰ ਇਸ ਗੱਲ ਦਾ ਵੀ ਦੇਸ਼ ਨੂੰ ਤੋੜਨ ਵਾਸਤੇ
और बेगुनाह कतल करने वास्ते सरगर्मियां का अड्डा बने। मैं सुनिया जी वो बरनाले जाके जिहड़ा इस गल ते जिहदी असी भी हमायत की इस गल ते वी कोई आदमी खड़ा ना रहा। मैं सुनिया उस बरनाले ने अकाल तख्त ते जाके तीन दिन होए है माफी मंग ली है कि मैं भुल गया मैनूं बख्श दे। ਉਹ ਕਿਹੋ ਮੰਗੀ ਹੈ ਇਹਦਾ ਪਤਾ, ਕਿਉਂਕਿ ਬਾਕੀ ਜਿਹੜੇ ਨੇ ਜਥੇਦਾਰ ਉਹਨੂੰ ਪ੍ਰਵਾਨ ਵੀ ਕਰਦੇ ਕਿ ਨਹੀਂ, ਉਹ ਤਾਂ ਮੰਨਦਾ ਹੀ ਨਹੀਂ, ਅਜੇ ਰੋਡੇ ਅੰਦਰ ਬੈਠਾ, ਉਹ ਤਾਂ ਪ੍ਰਵਾਨ ਹੀ ਨਹੀਂ ਕਰਦੇ। ਤੇ ਉਹ ਜਿਹੜਾ ਮਨੋ ਚਾਲ ਹੈ ਉਹਨਾਂ ਬੁਹਾ ਤੋਂ ਉੱਪਰਾ ਬਹੁਤ ਪ੍ਰਵਾਨ ਨਹੀਂ ਕਰਦੇ। ਅੱਜ ਇੱਥੇ ਹਾਲਤ ਹੋ ਗਈ ਹੈ। ਔਰ ਜੇ ਦਰਬਾਰ ਸਾਹਿਬ ਦੀ ਹਾਲਤ ਤੁਸੀਂ ਗੱਲ ਕਰੋ, ਜਿਹੜੀ ਅਵਸਥਾ ਪਿਛਲੇ ਦਿਨਾਂ 'ਚ ਆ ਜਿਹੜਾ ਹੁਣ ਆਪਰੇਸ਼ਨ ਹੋਇਆ ਉਹਦੇ ਨਾਲ ਹੋਈ ਹੈ, ਪੰਜਾਬ 'ਚ ਕਹਾਣੀ ਹੈ, ਤੁਹਾਡੇ ਵੀ ਚਰਚਾ ਨਹੀਂ ਕਰ ਸਕਦੇ ਕਿ ਅਹਿਮਦ ਸ਼ਾਹ ਅਬਦਾਲੀ ਇਹ ਕੁਝ ਨਹੀਂ ਕਰ ਸਕਿਆ ਜੋ ਅੱਤਵਾਦੀਆਂ ਨੂੰ ਉੱਥੇ ਕੀਤਾ। ਅਹਿਮਦ ਸ਼ਾਹ ਅਬਦਾਲੀ ਨਹੀਂ ਕਰ ਸਕਿਆ, ਅਹਿਮਦ ਸ਼ਾਹ ਅਬਦਾਲੀ ਨਹੀਂ ਢਾਇਆ ਸੀ, ਉਹਦੇ ਖਿਲਾਫ ਬੜਾ ਸੀ ਗੁੱਸਾ ਸੀ ਸਿੱਖਾਂ ਵਿੱਚ, ਜਾਇਜ਼ ਤੌਰ 'ਤੇ ਬੜਾ ਭਾਰੀ, ਔਰ ਉਹਨੂੰ ਕਹਾਣੀਆਂ ਦੇ ਤੌਰ 'ਤੇ, ਗੀਤਾਂ ਦੇ ਤੌਰ 'ਤੇ, ਵਾਰਾਂ ਦੇ ਤੌਰ 'ਤੇ ਇਸਤੇਮਾਲ ਕਰਦੇ ਸਨ ਉਹਦੇ ਖਿਲਾਫ ਜਜ਼ਬੇ ਨੂੰ। ਜੋ ਕਾਰੇ ਇਹਨਾਂ ਨੂੰ ਉੱਥੇ ਕੀਤੇ ਕਿਵੇਂ ਬੇਗੁਨਾਹ, ਨਰਵੈਰ ਜੀ ਨੇ ਬਿਆਨ ਦਿੱਤਾ ਕਿ ਅਸੀਂ 80 ਲਾਸ਼ਾਂ ਦੱਬ ਕੇ ਅਕਾਲ ਤਖ਼ਤ ਦੇ ਮਲਬੇ ਵਿੱਚ ਦੱਬੀਆਂ, ਬੇਗੁਨਾਹ ਜਿਹੜੇ ਦਰਬਾਰ ਸਾਹਿਬ ਯਾਤਰਾ ਕਰਨ ਵਾਸਤੇ। ਔਰ ਜਦੋਂ ਅੰਦਰ ਗਏ, ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਹੋਈ, ਇਹ ਨਹੀਂ ਕੀਤਾ ਕਿਸੇ ਨੇ ਕਿ ਪਲੀਤ ਕਰੇ ਉੱਥੇ ਉਸ ਥਾਂ ਨੂੰ, ਜਿਹੜਾ ਸਥਾਨ ਸਾਰੀ ਦੁਨੀਆ 'ਚ ਸਿੱਖਾਂ ਲਈ ਇੰਨੇ ਸਤਿਕਾਰ ਦਾ ਸਥਾਨ। ਅਤੇ ਉਹਨਾਂ ਦਾ ਇਤਰਾਜ਼ ਇਹ ਸੀ ਕਿ ਲੌਂਗਵਾਲ ਅਤੇ ਟੌਰ ਹੱਥ ਖੜੇ ਕਰਕੇ ਚਲੇ ਗਏ, ਉਹਨਾਂ ਨੇ ਤਾਂ ਇੱਕ ਵਾਰ ਕੀਤੇ ਹੋਣਗੇ, ਇਹਨਾਂ ਨੇ ਹੱਥ ਥੱਲੇ ਕੀਤੇ ਹੀ ਨਹੀਂ ਜਦ ਤੱਕ ਕੁਛ। ਹੁਣ ਸਰਕਾਰ ਕੋਲ ਰਿਕਾਰਡ ਔਰ ਉਹਨਾਂ ਕੋਲ ਬਿਆਨ ਦੇਣ ਵਿੱਚ, ਇੱਕ ਆਦਮੀ 5-7 ਦਿਨ ਹੀ ਹੋਏ ਆ, ਉਹਨੂੰ ਫੜ ਕੇ ਪੁੱਛਿਆ, ਉਹ ਸੋਨਾ ਜਿਹੜਾ ਅਕਾਲ ਤਖ਼ਤ 'ਤੇ ਕਲ ਚੜ੍ਹਾਉਣ ਲਈ ਬਾਹਰੋਂ ਲਿਆ ਕੇ ਕਾਂਗਰਸ ਹੀ ਲੈ ਗਿਆ ਸੀ, ਇੰਗਲੈਂਡ ਨੂੰ ਲਾਇਆ ਸੀ, ਇੱਕ ਵਿਅਕਤੀ ਫੜਿਆ ਗਿਆ ਤਾਂ ਉਹਨੂੰ ਜਾ ਕੇ ਕਹਿੰਦਾ ਵੀ ਮੇਰੇ ਖੂਹ 'ਤੇ ਦੱਬਿਆ ਹੋਇਆ, ਅਤੇ 1 ਕਰੋੜ ਦਾ ਸੋਨਾ ਕਢਾ ਦਿੱਤਾ ਅਤੇ 2 ਕਰੋੜ ਦੇ ਨੋਟ ਉੱਥੋਂ ਫੜਾ ਦਿੱਤੇ, ਇਹ ਧਰਮ ਸੇਵਾ ਹੋ ਰਹੀ ਹੈ। ਉਹਨਾਂ 'ਚੋਂ ਕਈਆਂ ਨੇ ਬਿਆਨ ਦਿੱਤੇ ਦੱਸਿਆ ਕਿ ਮੈਂ ਫਲਾਨੇ ਤਾਂ ਕੋਠੀ ਪਾਈ ਹੋਈ ਹੈ, ਜੇ ਕੋਠੀ ਦੇਖੀ ਤਾਂ ਅੰਦਰ ਸੰਗਮਰਮਰ ਲੱਗੀ ਹੋਈ। ਆਹ ਸੇਵਾ ਧਰਮ ਦੀ ਹੁੰਦੀ ਹੈ, ਬੇਗੁਨਾਹ ਨੂੰ ਲੁੱਟ ਕੇ ਆ ਕੁਛ ਹੁੰਦਾ। ਔਰ ਇੱਕ ਵੀ ਨਹੀਂ, ਮੈਂ ਦੱਸਾਂ ਤੁਹਾਨੂੰ, ਇੱਕ ਵੀ ਨਹੀਂ, ਗੁਰਜੀਤ ਸਿੰਘ ਜੀ ਨੂੰ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਸੈਕਟਰੀ ਰੋਡੇ ਨੇ ਲਾ ਕੇ ਬਣਾਇਆ ਸੀ, ਜਦ ਉਹਨੂੰ ਫੜ ਲਿਆ ਗਿਆ ਉਹ ਕਹਿੰਦਾ ਮੇਰੀ ਇੱਕੋ ਹੀ ਬੇਨਤੀ ਹੈ, ਮੈਂ ਸਾਰੇ ਅੱਡੇ ਦੱਸ ਦੇਣਾ, ਦੱਸ ਵੀ ਦਿੱਤੇ, ਹਥਿਆਰ ਵੀ ਉੱਥੇ ਪਏ, ਉਹ ਵੀ ਫੜਾ ਦਿੱਤੇ, ਸਭ ਕੁਝ ਕਰਤਾ, ਮੈਨੂੰ ਮਾਰਿਓ। ਔਰ ਆ ਰੋਟੀ ਵੀ ਜਿਹੜਾ ਜਿੱਦਾਂ ਆਇਆ, ਮੈਂ ਦੱਸ ਸਕਦਾ ਤੁਹਾਨੂੰ, ਉਹਦੀ ਮਾਤਾ ਜਿਹੜੀ ਹੈ ਉਹਨੇ ਪਹੁੰਚ ਕੀਤੀ, ਕਿਹਾ ਮੇਰਾ ਪੁੱਤ ਬੇਗੁਨਾਹ ਹੈ, ਜੇ ਇਹਨੂੰ ਤੁਸੀਂ ਛੱਡਦੇ ਹੋ, ਜੋ ਆਖੋਂ ਕਰਵਾ ਲੈਂਦੇ, ਇਹਨੂੰ ਪੁੱਛਿਆ ਵੀ ਤੂੰ ਕੀ ਕਰੇਂਗਾ, ਉਹ ਕਹਿੰਦਾ ਮੈਂ ਸਭ ਕੁਝ ਕਰੂੰਗਾ, ਮੈਂ ਕਹਿੰਦਾ ਖਾਲਿਸਤਾਨ ਗਲਤ ਹੈ, ਮੈਂ ਇਹ ਵੀ ਕਹਿ ਦੂੰਗਾ ਕਿ ਬੇਗੁਨਾਹ ਨੂੰ ਮਾਰਨਾ ਜਿਹੜਾ ਹੁਕਮਨਾਮਾ ਜਾਰੀ ਕਰ ਦੂੰ ਉਹ ਵੀ ਗਲਤ ਆ, ਧਰਮ ਤੋਂ ਖਿਲਾਫ ਆ, ਅਤੇ ਮੈਂ ਉੱਥੇ ਹਥਿਆਰ ਵਾਲਾ ਵੀ ਤੂੰ ਵੜਨਾ ਦੂੰ। ਫਿਰ ਉਹਨੂੰ ਕਹਿਣ ਲੱਗੇ ਵੀ ਚੰਗਾ ਚੱਲ ਕਰ, ਉਹ ਕਹਿੰਦਾ ਨਹੀਂ, ਬਾਕੀ ਦੇ 4 ਵੀ ਮੇਰੇ ਕੋਲ ਬੁਲਾ ਲਿਓ। ਉਹਨੂੰ ਮਹੀਨਾ ਪਰ ਰੱਖਿਆ ਦਿੱਲੀ ਦੀ ਜੇਲ੍ਹ, ਉਹ 4 ਬੁਲਾ ਦਿੱਤੇ, ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਅਸੀਂ ਜਾ ਕੇ ਕਰਾਂਗੇ, ਪਰ ਹਿੰਮਤ ਕਿਹੜੀ ਹੈ, ਤਾਂ ਪੈਦਾਵਾਰ ਹੀ ਪੰਥ ਕਮੇਟੀ ਦੀ ਸੀ, ਸਰਬੱਤ ਅਕਾਲ ਸੀ, ਸ਼੍ਰੋਮਣੀ ਕਮੇਟੀ ਤਾਂ ਮੰਨਦੇ ਨਹੀਂ ਸੀ, ਉਹ ਕਰਦੇ ਕਿੱਦਾਂ, ਉਹਨਾਂ 'ਚ ਹਿੰਮਤ ਹੀ ਨਹੀਂ ਪਈ, ਉਹ ਵਾਰਾ ਹੀ ਭਰੀ ਗਏ, ਸਰਕਾਰ ਵੀ ਆਪਣੀਆਂ ਲਾਲਾਂ ਚੋਰੀਆਂ ਰਹੀਆਂ ਅਤੇ ਉਹ ਵੀ ਦੇਖਦੇ ਰਹੇ ਅਤੇ ਕਦੋਂ ਅਸੀਂ ਕਰਦੇ ਹਾਂ। ਹੁਣ ਉਹਨੇ 13 ਤਰੀਕ ਨੂੰ ਕਰਨਾ ਸੀ ਐਲਾਨ, ਅਤੇ 13 ਤੋਂ ਪਹਿਲੇ ਪਹਾੜਾਂ ਵਰਤ ਗਏ, 8 ਤਰੀਕ ਨੂੰ ਕੁਝ ਹੋਰ ਹੀ ਹੋਰ ਹੋ ਗਿਆ, ਅਤੇ ਰਾਜਨੀਤੀ ਨੂੰ ਹੋਰ ਹੀ ਲੋਕ ਹੱਥ ਤਿਆਰ ਕਰ ਲਏ। ਇਹ ਇਹਨਾਂ ਦੀ ਹਾਲਤ ਹੈ, ਜਿਹੜੀ ਅੱਜ ਹਾਲਤ ਜਿਹੜੀ ਹੈ, ਮੈਂ ਉੱਥੇ ਪਬਲਿਕ ਮੀਡੀਆ 'ਚ ਗਿਆ ਅਤੇ ਅਸੀਂ ਪੁਲਿਸ ਦੀਆਂ ਬੜੀਆਂ ਮਾਰਾਂ ਖਾਧੀਆਂ, ਕਿਲਿਆਂ 'ਚ ਵੀ ਰਹੇ, ਹੁਣ ਤਾਂ ਕਾਗਜ਼ ਕਾਂਗਰਸ ਦੇ ਕੋਲ ਆ ਸਾਰੇ ਸਾਡੇ ਪਏ, ਕਿਤੇ ਇੱਕ ਥਾਂ ਦਾ ਵਰਕਾ ਫੋੜ ਕੇ ਦੇਖ ਲਓ, ਕਿਤੇ ਇੱਕ ਦਾ ਨਾਮ ਹੀ ਦੱਸਿਆ ਹੋਵੇ, ਕਿਤੇ ਇੱਕ ਵੀ ਭੇਜ ਦਿੱਤਾ ਹੋਵੇ। ਇਹ ਜਿਹੜੇ ਆਪਣੇ ਆਪ ਨੂੰ
गुरु गोबिंद सिंह का नाम लैके वो सिपाही कहते इमेजिन एक भी नहीं बजे कोई एक भी अड़िया नहीं इस गल से किसी जिसने बयान ना दिते हो एक भी एक दूए तो बच जाके सारे बयान देने पे मेरी जान बख्शी कर दो मैं तो जो मर्जी कहा लो इन्हों का सारा कुछ पकड़ रही इस गल हमने वंडे गए दो हिस्से एक तो जी जो मैं दसिया कार्य किए इन्होंने वो करके लोगों प्रभाव टुटा दूजे तड़े दो बन गए जसवीर सिंह रोडे का ख्याल आया मैं उन्होंने पहली बार एक सुनया जो इन्होंने लिखा वह ना सुनया तले कोई संबंध कुछ धर्म नहीं किसी गल नहीं ड्राइवर से दुबई में पिंडराल की मौत के बाद किने सलाह दी कि तू इतने की बैठा करना तू इंग्लैंड जा आ ड्राइविंग तनखाह तेन 2000-3000 रुपया ठेकेदार दे है कि हूं तो गप्पे गप्पे इतने एक दो सिंह टकर गया कार में बिठा लिया वो पिंडरवाल का भतीजा भतीजा चल के ज्यों गुरुद्वार जलूस निकल लग पाया किसी गल का घाट ही नहीं रहा वो मुड़ के चल गया राजनीतिक लीडर बन गए और इदा ही होर सारे बहुत एक नहीं बड़े सारे बने हुए लेकिन राजनीति का सत्यानाश किया होया अज भी जोड़ा वेसापन जिस तो सरकार समझती सी प्या गल मुका इन्ने आदमी फड़े गए असी हालात से काबू पा लेंगे वो आसान गल नहीं आसान इसलिए नहीं कि ये पिछे साम्राज्य ताकत लगिया हुई तो पाकिस्तान अड्डा बनया होया मेरी इतलाह के मुताबिक अजय 1000 बंदा ट्रेन पाकिस्तान बैठा और मैं बार बार सरकार ने कहा साड़ी पार्टी ने किया लगातार कि फौज के पुलिस का मसला हल होने वाला नहीं जब तक पंजाब के लोग नहीं जागते तो पंजाब के लोग उभर के इस गल से नहीं खड़े होंगे इन्ह दुष्टों असं कि पिंड नहीं बढ़न देना उदों तक मसले का समाधान नहीं हो सकता अज हालात की वो वास्ते की है ये गल करने वास्ते अभी 1000 बैठा होया तो पंथ कमेटी उत्थे बैठी हुई है जे 10 बंदे भी भेज दें महीने समगल करके कोई मुश्किल नहीं है जी सरहद तो समगल कर और पंजाब तो बकी मुश्किल है अजकल तो वटी दे के कुछ भी करवा लो तो पैसों का घाटा है ही नहीं इस करके कोई भी जी चीज़ आज की अवस्था पैदा होती है वो 10 महीने के भेजी जाओ तो 100 महीने जो के बंदे है उन्होंने खराबा कर ले 10 बहुत रिक्रूट लाने मिल जाते हैं मुंडे वेले है कम कौन का गांह गल नहीं कोई भी और जाते हैं गुरुद्वारे वो फड़ लेंगे एक रिवॉल्वर फड़ाते हैं 2000 रुपया देते हैं वो बड़े उत्साह में बड़ा आदमी तकड़ाई हो जाती है कि मेरे को रिवॉल्वर है और फिर उन्होंने इन्होंने कामों वास्ते इस्तेमाल करते उस तरह तरह के लोग है समगलर है एंटी सोशल एलीमेंट्स है और वो किसी को माफ नहीं करते हूँ तो सालक तो यही गल तो हिंदुओं का ही करना सिख न किसी माफ नहीं करते जाके पहले कहते रुपया 10000 रख दे पिंड जलान कर देंगे गुरुद्वारे जाके लोग उस तक लगे हुए हैं कोई बत्तियां बुझा रहे हो जाए लोग डरते बुझाते हैं बत्तियां बुझ गए जो घर जाना हो जा कहते हैं रुपया 10000-20000 दे अज नहीं तो पड़ के आऊंगा तो पड़ के रुपया तैयार रखी अगला जान बचाने का मारा रुपया देना और रुपया इकट्ठा करके अपना जोड़ा राह पेंड जानी यह हालत अवस्था इन्होंने पैदा कर दी हुई है जिथे पंजाब बहुत ही गंभीर हालत इस वक्त तो हाँ जदों आ कुछ होया उन्होंने नखेड़ा भी लोगों च होया उस समय भी अजे तक यह अवस्था पैदा नहीं हुई कि तुम ये समझो भाई मार ताड़ बंद हो गई वो जारी कोई दिन ऐसा खाली नहीं जाता जो तो किसी ने किसी का कतल नहीं हो जाता सरकार का वेसा अपने इस गल से तो असं तो जी 2 महीने 3 महीने 4 महीने 5 महीने पा लेना असं मुढ़ तो कहते रहे हैं तो इस मसले का समाधान कला एडमिनिस्ट्रेशन नहीं फौज और पुलिस नहीं जब तक राजनीतिक हल नहीं लगते उन्हें चीज़ का हल नहीं हो सकता वो लोग किन्ने दुष्ट है वो गल अपने थां ते है जिहड़े बाकियां दे इशारियां ते काम करके बेगुनाह के कतल करते हैं जिन्होंने इंसानियत का कोई मुल नहीं वो किहड़े धर्म नाल संबंध रखते हैं वो जानते हो मैं इस गल का नहीं असं दावेदार नहीं बनते सिखी को एक्सप्लेन करते लेकिन एक गल स्पष्ट है तो कितने भी इस धर्म में लिखा होया नहीं तो इंसानियत का खून करो सगे तो विरसा ही होर सी ये पता नहीं कितों अर्थ इस गल ले इसलिए असं मना कर दे रहे हैं अकालियों फिर धर्म के राजनीति रल कट ना करो ये अपने अपने थान के गल ने धर्म
एक मनुख का आत्मा परमात्मा के मेल का सुभाव है। दूसरी राजनीति है यह अठवाइटी राजनीति है। इतिहास देखना कि जे थोड़ा संस्थान का राज आ जाए। मैं कई बार उन्होंने लोगों ने जो आनंदपुर का बड़ा पास किया उन्होंने उदो मैं पूछया बादल टोरे को सारे ने पूछया कि थोड़ा राज आ जाए तो कई जमात से हासिल करोगे गल मजदूर जमात से पाकिस्त करोगे या सरमायदारों से पाकिस्त करोगे जगीरदार से पाकिस्त करोगे मजदूर मजदारों से पाकिस्त करोगे। आज सवाल तो स्पष्ट उथे निकल रहे हैं साढ़े को सरकार बंगाल के ख्याल रखे अभी स्पष्ट रूप कह रहे हैं अभी मजदूर के पक्षी हैं। कल हड़ताल हुई साड़िया सरकार जितने पुलिस मजदूर के खिलाफ नहीं जा सकती और सारिया हर सरकार जिते दूसरे राज्य नहीं है उतने कितने हड़ताल हो जाए उस वेले टैलीफोन हों उस इंस्पैक्टर डीएसपी सारे पहुंच जाते हैं हड़ताल को कुचलने वास्ते गोली चलाने लिए लाठी चलाने लिए। यह कार्य मजदूर के गरीबों के खिलाफ उस धरती च नहीं हो सकते जिते साढ़े हाथ में राज सकते। ये की करे अज वर्गी समाज यदि तस्वीर इन्हों को ना इन्हों को जवाब जवाब भी इन्हों कोई नहीं जो पुछो ना जवाब यदा को दे दें जवाब भी नहीं उ खालिस्तान खालिस्तान करी जाते। तो हूँ जब आप फस गए हूँ वो यूनाइटेड अकालदल बने वह भी दो टुकड़े हो गया वो इस गलते हो गया कि कब्जा होंगे सरकार सुपने लैन लग पाए सरकार बना दे असी सरकार बनावे आज जरा जसवीर सिंह जाके सरकार बनाऊगा यह सुपने लैन लग पाए और उसने सारी जी अज की अवस्था में कर दिता और इस चीज़ ने पंजाब के वातावरण में बड़ा गंदा किया हो। सिर्फ जे किसी ने राखी की है तो पंजाब के लोगों ने की है। एक की भी घटना अज तक ऐसी नहीं हुई कि किसी पिंड में किसी एक व्यक्ति ने भी किसी भी दूसरे बेगुनाह उत्ते हमला किया हो। सगो मिसाल मिलती है कारी सारी की सिर झुकता कारी सारी सामने जो कारी सारी चाहे अतवादियों ने कहा सिख एक पासे हो जाए हिंदू एक पास सिखा ने कहा नहीं असं कट्ठे मरेंगे तो कट्ठे जीए कट्ठे गोलियों का निशाना होकर शहीद होकर उन्हों कदरी शूरवीरों के विरसे उजागर किया जिन्होंने देश की एकता वास्ते ते पंजाब की एकता वास्ते कुर्बानियां कीतियां ओ कारी साहिब दे लोगों असी आने कल्ले पंजाब दे नहीं सारे हिंदुस्तान की एकता के शहीद है। ये ऐसिया मिसाल अज भी नहीं और थां थां ते इस किस्म की हालात जोड़े है अज भी मौजूद। यह पक्ष पर दुख इस गल का आता है भाई अज मसला पंजाब का यह ना होंगे जे केंद्रीय सरकार की नीत ना बिगड़ी हुई होती। अज इस हालात का असं मुकाबला कर रहे हैं क्योंकि मैनू आप इस सारी अवस्था चो निकलना पिया तो मैं आप खुबा रहा इस गल लई ते किस तरह पंजाब बच जाए पंजाबी लोगों की एकता बच जाए तो मुल्क की एकता बच जाए। मैं दावे ने कह सकता तो यह अवस्था होनी नहीं सी। हूँ पिछोकड़ लै लो पहले अरसल गरसल गल गए है भाई आनंदपुर का मता पास हो गया कदा ही होया 73 1981 जाके लो अपना तलवंडी ने मोर्चा शुरू करता कला जाता सी 10-15 आदमी होर से मुड़ के आ जाते फिर मुड़ के चले जाते फिर मुड़ के आ जाते बीहां के बाद आदमी लभे ये बाद पिंडरांवाला उठ पे और पिंडरांवाले ने वो तो पहला एक घटना हो चुकी सी वो घटना सी ननकारियां उस ननकारियां की घटना उत्ते बड़ा सवाल बन गया पे असी तो यह तो सिख धर्म के खिलाफ वो बेचारे कहन लगे पे तुसी जेड़ी गल कहो असी किताबों चो कढ दिंदे तुहानू होर की चाहिए। उन्हां दिनां च मुराद जी डिसाई को गए डेपुटेशन लैके गुरचरण सिंह टौरा प्रकाश सिंह बादल ये सारे तलवंडी ये सारे गए तो मुराद जी कहन लगे किताबों से पाबंदी ला दे वो कहना मैं नहीं ये कर सकता एक कानून के मुताबिक ही नहीं मैं किसी किताब से धार्मिक किताब से पाबंदी कितना ला दें। यह फिर कह लगे तो असं इस्तीफा दें तो बरनाले का बिस्तरा बना लिया तो इस्तीफा लिख के तैयार कर जब मैं पहुँच गया मैं कहन लगे वह बिस्तरे तैयार तो चलो चलिए कार से छड़िए फिर कितने नहीं जाऊंगे बई ये बिस्तरे बना के गाह का राह कि फिर पंजाब भी इस्तीफे देंगे। मैं उन्होंने कहा कि जे तुम इस गल च गए कोई धार्मिक किताब भी नहीं जिदी खिलाफ ना करार देनी पऊ
ਇਸ ਕਰਕੇ ਨਹੀਂ ਕਿ ਉਹ ਗਲਤ ਗੱਲਾਂ ਨੇ, ਇਸ ਕਰਕੇ ਵੀ ਜਦੋਂ ਸੁਧਾਰ ਦੀ ਕੋਈ ਤਰੀਕ ਵੀ ਚੱਲਦੀ ਹੈ ਉਹਨੂੰ ਕੁਛ ਨਾ ਕੁਛ ਆਲੋਚਨਾ ਕਰਨੀ ਹੁੰਦੀ ਹੈ। ਜਦੋਂ ਕੋਈ ਰਿਫੋਰਮ ਦੀ ਮੂਵਮੈਂਟ ਚੱਲਦੀ ਹੈ, ਜਦੋਂ ਕੋਈ ਸੁਧਾਰ ਕਰਨਾ ਹੈ, ਉਦੋਂ ਤੁਹਾਨੂੰ ਪਿਛਲੇ ਦੀ ਕੋਈ ਆਲੋਚਨਾ ਕਰਨੀ ਪੈਣੀ। ਗੁਰੂ ਨਾਨਕ ਦੇਵ ਜੀ ਨੇ ਆਪ ਆਲੋਚਨਾ ਕੀਤੀ ਹੋਈ ਬ੍ਰਾਹਮਣਵਾਦ ਦਾ, ਉਦੋਂ ਬੜੇ ਉਹਦੇ ਖਿਲਾਫ਼ ਬੜਾ ਜਜ਼ਬਾ ਸੀ ਉਹਨਾਂ ਦਿਨਾਂ 'ਚ, ਉਹਨੇ ਬੜਾ ਸੋਹਣਾ ਬ੍ਰਾਹਮਣਵਾਦ ਦੇ ਖਿਲਾਫ਼ ਹੈ। ਗੁਰੂ ਨਾਨਕ ਦੇਵ ਜੀ ਦਾ ਢੰਗ ਸੀ ਬੜੇ ਸਰਲ ਢੰਗ ਨਾਲ ਸੁਪਰਸਟੀਸ਼ਨ ਭਰਮਾਂ ਅਤੇ ਵਹਿਮਾਂ ਤੋਂ ਲੋਕਾਂ ਨੂੰ ਕੱਢਣ। ਹਰਿਦੁਆਰ ਚਲੇ ਗਿਆ ਕਰਤਾਰਪੁਰਾਂ ਨੂੰ ਪਾਣੀ ਪਾਉਣ ਲੱਗ ਪਿਆ, ਉਹ ਕਹਿਣਗੇ ਕਿੱਥੇ ਨੂੰ ਪਾਣੀ ਜਾਂਦਾ, ਅਸੀਂ ਕਰਤਾਰਪੁਰ ਨੂੰ, ਅਸੀਂ ਕਰਤਾਰਪੁਰ ਕਿੱਦਾਂ ਪਹੁੰਚੂ, ਅਖੇ ਮੈਨੂੰ ਤਾਂ ਪਤਾ ਕਰਤਾਰਪੁਰ ਕਿੱਥੇ, ਤੁਹਾਨੂੰ ਪਤਾ ਹੀ ਨਹੀਂ ਪਿੱਤਰ ਕਿੱਥੇ, ਜੇ ਉੱਥੇ ਪਹੁੰਚੂ ਤਾਂ ਕਰਤਾਰਪੁਰ ਕਿੱਦਾਂ ਪਹੁੰਚੂ। ਜਿਹੜੇ ਪਿੱਤਰਾਂ ਨੂੰ ਭੇਜਦੇ ਆ ਤਾਂ ਤੁਹਾਨੂੰ ਤਾਂ ਪਤਾ ਹੀ ਨਹੀਂ ਪਿੱਤਰ ਕਿੱਥੇ ਆ, ਮੈਨੂੰ ਤਾਂ ਪਤਾ ਕਰਤਾਰਪੁਰ ਉੱਥੇ ਆ। ਇਹ ਤਰੀਕਾ ਸੀ ਉਹਦਾ ਸੁਪਰਸਟੀਸ਼ਨ ਚੋਂ ਕੱਢਣ ਦਾ, ਪਰਮਾ ਚੋਂ ਲੋਕਾਂ ਨੂੰ ਕੱਢਣ ਦਾ, ਔਰ ਇਸ ਤਰੀਕੇ 'ਤੇ ਚੱਲ ਕੇ ਪ੍ਰਚਾਰ ਉਹਨਾਂ ਲਿਖਿਆ। ਬ੍ਰਾਹਮਣਵਾਦ ਦੇ ਖਿਲਾਫ਼ ਉਦੋਂ ਬੜਾ ਜਜ਼ਬਾ ਸੀ, ਕਿਉਂਕਿ ਬ੍ਰਾਹਮਣਵਾਦ ਸੁਪਰਸਟੀਸ਼ਨ 'ਤੇ ਜ਼ਾਤ ਦਾ ਸਵਾਲ ਨਹੀਂ ਸੀ, ਪਰਮਾ ਨੂੰ ਕਾਇਮ ਰੱਖਣ ਦਾ ਇੱਕ ਅਦਾਰਾ ਸੀ। ਅਤੇ ਉਹਨੇ ਲਿਖਿਆ ਜੋ ਤੂੰ ਬ੍ਰਾਹਮਣੀ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਣ ਬਾਟ ਕਾਹੇ ਨਹੀਂ ਆਇਆ, ਤੂੰ ਹੋਰ ਤਰ੍ਹਾਂ ਕਿਉਂ ਨਾ ਜੰਮ ਪਿਆ। ਹੁਣ ਇਹ ਗੱਲ ਠੀਕ ਹੈ, ਇਹ 'ਚ ਕੋਈ ਗਲਤੀ ਨਹੀਂ, ਅਤੇ ਤੂੰ ਆਪਣੇ ਆਪ ਨੂੰ ਨਿਆਰਾ ਕਿਉਂ ਬਣਾਉਣਾ ਮਨੁੱਖ ਤੋਂ। ਲੇਕਿਨ ਇਹ ਗੱਲ ਬ੍ਰਾਹਮਣ ਤੋਂ ਚੁੱਭਦੀ ਹੈ। ਜੇ ਧਰਮੀ ਠੇਸ ਦੀ ਗੱਲ ਲਓ ਤੁਸੀਂ ਵੀ ਕੋਈ ਧਰਮ ਨੂੰ ਠੇਸ ਲੱਗਦਾ ਕਿਸੇ ਨੂੰ, ਇਹ ਬ੍ਰਾਹਮਣ ਦੇ ਜਜ਼ਬੇ ਨੂੰ ਤਾਂ ਠੇਸ ਲੱਗਦਾ। ਉਹ ਵੀ ਕਹਿਣਗੇ ਤੁਹਾਡੀ ਪਾਬੰਦੀ ਲਾ ਦਿਓ, ਆਖਿਰਕਾਰ ਮੈਂ ਕਾਇਲ ਕਰ ਲਿਆ, ਮੈਂ ਕਿਹਾ ਗਗੜਾ ਛੱਡੋ, ਅਸਲੀ ਵਾਰ ਸੁਬਹਾ ਮੁੜਾ ਤਾ ਤਾਂ ਉਹਨਾਂ ਨੂੰ ਮਨਾ ਲਿਆ ਵੀ ਇਸ ਰਾਹੇ ਤੁਸੀਂ ਨਾ ਪਾਓ। ਇਹ ਹਾਲਾਤ ਸੀ। ਲੇਕਿਨ ਉਸ ਨੇ ਆਹ ਜਿਹੜਾ ਸੰਤ ਲੌਂਗੋਵਾਲ ਹੈ ਨਾ, ਲੌਂਗੋਵਾਲ ਨਹੀਂ ਸੰਤ, ਉਹ ਜਿਹੜਾ ਆਪਣਾ ਸੀ ਪਿੰਡਰਾਂ ਵਾਲਾ, ਇਸ ਪਿੰਡਰਾਂ ਵਾਲੇ ਨੂੰ ਕਾਂਗਰਸ ਨੇ ਖੜਾ ਕੀਤਾ ਅਕਾਲੀਆਂ ਦੇ ਮੁਕਾਬਲੇ 'ਚ ਲੀਡਰਸ਼ਿਪ ਬਣਾਉਣ ਲਈ, ਵੀ ਰਾਜ ਸਾਨੂੰ ਉਹ ਨਹੀਂ ਮਿਲਦਾ, ਅਸੀਂ ਇਹਨੂੰ ਲੀਡਰ ਬਣਾਈਏ। ਅਤੇ ਉਹਨੂੰ ਬੜਾ ਬਹਾਦਰੀ, 100 ਆਦਮੀ ਬੰਦੂਕਾਂ ਲੈ ਕੇ ਘੁੰਮਦਾ ਰਿਹਾ ਜਦੋਂ ਉਹਦੇ 'ਤੇ ਪਾਬੰਦੀਆਂ ਸੀ, ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਤਾਂ ਕਿ ਜ਼ਹਿਰ ਪੈਦਾ ਕਰੇ ਜ਼ਹਿਰ, ਔਰ ਉਸ ਜ਼ਹਿਰ ਨੂੰ ਮਗਰੋਂ ਇਸਤੇਮਾਲ ਕਰਨ। ਅਤੇ ਉਹਨੇ ਜਾ ਕੇ ਮੋਰਚਾ ਲਾ ਤਾ ਉਹਦੇ ਆਪਣੇ ਤੋਂ 3 ਆਦਮੀ ਦੀ ਰਿਹਾਈ ਲਈ। ਜਦ ਉਹ ਦਰਬਾਰ ਸਾਹਿਬ ਚਲਾ ਗਿਆ ਤਾਂ ਬਾਕੀ ਅਕਾਲੀ ਡਰ ਗਏ ਵੀ ਹੁਣ ਜੇ ਅਸੀਂ ਨਾ ਦਰਬਾਰ ਸਾਹਿਬ ਜਾ ਕੇ ਮੋਰਚਾ ਲਾਇਆ ਤਾਂ ਫਿਰ ਲੀਡਰ 'ਤੇ ਬਣ ਜਾਓ, ਅਸੀਂ ਤਾਂ ਪਿੱਛੇ ਰਹਿ ਜਾਵਾਂਗੇ। ਅਤੇ ਲੌਂਗੋਵਾਲ ਉਹਨੂੰ ਵੀ ਜਾ ਕੇ ਦਰਬਾਰ ਸਾਹਿਬ ਚਲੇ ਗਏ। ਉਹਨਾਂ ਨੇ ਕੋਈ 40 ਨੁਕਤਿਆਂ ਦਾ ਇੱਕ ਪੱਤਰ ਬਣਾ ਕੇ, 40 ਨੁਕਤਿਆਂ ਦਾ ਇੱਕ ਸਟੇਟ ਮੰਗਾਂ ਦਾ ਇੱਕ ਚਾਰਟਰ ਬਣਾ ਕੇ ਮੋਰਚਾ ਸ਼ੁਰੂ ਕਰ ਲਿਆ। ਉਹਨਾਂ ਦਿਨਾਂ 'ਚ ਮੈਨੂੰ ਉਹ ਮਿਲੇ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹ 40 ਗੱਲਾਂ ਨਾ ਕਰੋ, ਤੁਸੀਂ ਥੋੜ੍ਹੀਆਂ ਜਿਹੀਆਂ ਗੱਲਾਂ ਕੰਮ ਦੀਆਂ ਕਰੋ ਜਿਹੜੀਆਂ ਕੋਈ ਲੋਕ ਮੰਨ ਵੀ ਲੈਣ, ਨਹੀਂ ਤੁਸੀਂ ਫਸ ਜਾਣਾ। ਉੱਥੇ ਫਿਰ ਉਹ ਪ੍ਰਕਾਸ਼ ਸਿੰਘ ਬਾਦਲ ਨੇ 10 ਮੰਗਾਂ ਰੱਖੀਆਂ, ਔਰ ਉਹੀ ਚਿੱਠੀ ਲਿਖੀ ਸਾਰੀਆਂ ਪਾਰਟੀਆਂ ਨੂੰ ਵੀ ਇਹ ਮੰਗਾਂ ਜੇ 'ਚੋਂ 6 ਪੰਜਾਬ ਦੀਆਂ ਸਾਂਝੀਆਂ ਸੀ, 4 ਸਿੱਖਾਂ ਨਾਲ ਸੰਬੰਧ ਰੱਖਦੀਆਂ ਸੀ। ਠੀਕ ਹੈ ਗੱਲ, ਉਹ 'ਤੇ ਮੋਰਚਾ ਚੱਲਿਆ। ਬਾਕੀ ਪਾਰਟੀਆਂ ਨੇ ਵੀ ਕਿਹਾ ਵੀ ਜਾਇਜ਼ ਗੱਲਾਂ ਇਹ ਸੁਣ ਲਓ, ਔਰ ਤੇ ਪਾਰਟੀ ਕਾਨਫਰੰਸ ਹੁੰਦੀ ਰਹੀ, ਉਹਦੇ 'ਚ ਵੀ ਸਾਰੇ ਵਿਰੋਧੀ ਦਲਾਂ ਨੇ ਬੜੀ ਸਮਾਇਤ ਕੀਤੀ ਵੀ ਇਹ ਗੱਲਾਂ ਮੁਕਾ ਦਿਓ, ਚੰਡੀਗੜ੍ਹ ਦਾ ਸਵਾਲ ਹੈ, ਪਾਣੀਆਂ ਦਾ ਸਵਾਲ ਹੈ ਜਾਂ ਹੋਰ ਸਵਾਲ ਹੈ, ਬਾਕੀ ਸਵਾਲ ਜਿਹੜੇ ਆ ਇਹ ਸਾਰੇ ਮੁਕਾ ਦਿਓ, ਕਿਉਂ ਨਹੀਂ। ਸਰਕਾਰ ਨਹੀਂ ਮੰਨੀ, ਮਾਮਲਾ ਵਿਗੜਦਾ ਗਿਆ, ਲੋਕਾਂ ਨੂੰ ਸਹਿਯੋਗ ਦੇਣਾ ਸ਼ੁਰੂ ਕਰਤਾ ਉਹਨਾਂ ਨੂੰ, ਔਰ ਉਹ ਸਹਿਯੋਗ 'ਚ ਹੀ ਪਿੰਡਰਾਂ ਵਾਲਾ ਉੱਥੇ ਹੀ ਰਿਹਾ, ਮੋਰਚਾ ਚੱਲਦਾ ਰਿਹਾ। ਮੈਂ 1983 ਵਿੱਚ ਬਹਾਮਾ ਗਿਆ ਹੋਇਆ ਸੀ ਕਾਮਨਵੈਲਥ ਪਾਰਲੀਮੈਂਟਰੀ ਕਾਨਫਰੰਸ 'ਤੇ, ਰਾਤ ਨੂੰ 12:30 ਇਹ ਜਾਖੜੋਣੀ ਮੈਨੂੰ ਜਗਾਉਣ ਚਲੇ ਗਏ, ਕਹਿਣ ਲੱਗੇ ਬੜਾ ਛੇਤੀ ਸੁਣਿਆ। ਮੈਂ ਕਿਹਾ ਸਵੇਰ ਨੂੰ ਸਹੀ ਯਾਰ, ਸੌਣ ਤਾਂ ਦੇ। ਅਗਰ ਨਹੀਂ ਪ੍ਰਧਾਨ ਮੰਤਰੀ ਦਾ ਸੁਣਿਆ। ਮੈਂ ਉਹਨੂੰ ਕਿਹਾ ਮਖੌਲ ਨਾਲ, ਪ੍ਰਧਾਨ ਮੰਤਰੀ ਤੁਹਾਡੀ ਲੀਡਰ ਹੋਊ, ਮੇਰੀ ਤਾਂ ਨਹੀਂ, ਮੈਨੂੰ ਕਾਹਨੂੰ ਹੋਣੀ, ਮੇਰੀ ਨੀਂਦ ਕਾਹਨੂੰ ਖਰਾਬ ਕਰਦੇ ਹੋ। ਅਤੇ ਖੈਰ ਉਦੋਂ ਮੈਂ ਆਪਣੀ ਪਾਰਟੀ ਨੂੰ ਪੁੱਛਿਆ, ਉਹ ਕਹਿਣ ਲੱਗੇ ਵੀ ਆਉਣ ਨਾਲ ਫਾਇਦਾ ਹੋ ਸਕਦਾ। ਚਲੋ ਮਾਮਲਾ ਨਜਿੱਠਿਆ ਗਿਆ, 3 ਦਫ਼ਾ ਮਾਮਲਾ ਨਜਿੱਠ ਦਿੱਤਾ ਗਿਆ ਪੂਰੀ ਤਰ੍ਹਾਂ ਨਾਲ, ਜਿੱਥੇ ਸਾਰੀਆਂ ਗੱਲਾਂ ਤੈਅ ਹੋ ਗਈਆਂ, ਲੌਂਗੋਵਾਲ ਵੀ ਮੰਨ ਗਿਆ, ਇਹ ਵੀ ਮੰਨ ਗਏ, ਸਾਰੀ ਗੱਲ ਤੈਅ ਹੋ। 12 ਅਪ੍ਰੈਲ ਦੀ ਗੱਲ ਹੈ ਜਾਂ 13 ਅਪ੍ਰੈਲ ਦੀ, 12 ਅਪ੍ਰੈਲ ਦੀ ਗੱਲ ਹੈ, 1984 12 ਅਪ੍ਰੈਲ 1900
84 ਜਹਾਜ਼ ਤਿਆਰ ਹੋ ਗਿਆ, ਮੰਗਾਂ ਮੰਨ ਲਈਆਂ ਗਈਆਂ, ਸਾਰੇ ਫੈਸਲੇ ਹੋ ਗਏ. ਮੈਨੂੰ ਕਿਸੇ ਨੇ ਸੁਣਿਆ ਦਿੱਤਾ ਵੀ ਉਹ ਚਾਹੁੰਦੀ ਹੈ ਵੀ ਕਿਸੇ ਨੇ ਕਿਸ ਤਰ੍ਹਾਂ ਰਾਜੀਵ ਗਾਂਧੀ ਨੂੰ ਇਹਦਾ ਮਿਲੇ, ਯਾਨੀ ਕ੍ਰੈਡਿਟ. ਮੈਂ ਕਿਹਾ ਮੈਨੂੰ ਕੋਈ ਇਤਰਾਜ਼ ਨਹੀਂ, ਅਸੀਂ ਕ੍ਰੈਡਿਟ ਲਈ ਕੰਮ ਨਹੀਂ ਕਰਦੇ, ਮੈਂ ਤਾਂ ਪੰਜਾਬ ਵਿੱਚ ਸ਼ਾਂਤੀ ਚਾਹੁੰਦਾ. ਪਰ ਮੈਂ ਉਹਨਾਂ ਨੂੰ ਦੱਸਦਾ ਵੀ ਚੰਗੀ ਗੱਲ ਇਹ ਹੈ ਵੀ ਮੈਂ ਲੌਂਗੋਵਾਲ ਜੀ ਨੂੰ ਇੱਥੇ ਲੈ ਆਉਣਾ ਅਤੇ ਇੱਥੇ ਇੰਦਰਾ ਗਾਂਧੀ ਅਤੇ ਲੌਂਗੋਵਾਲ ਦੋਵੇਂ ਮਿਲ ਕੇ ਐਲਾਨ ਕਰ ਦੇਣ ਅਤੇ ਇਹਦਾ ਪ੍ਰਭਾਵ ਬਹੁਤ ਹੀ ਚੰਗਾ ਪਊ. ਪਰ ਜੇ ਤੁਸੀਂ ਚਾਹੁੰਦੇ ਉਹਨੂੰ ਕਰਨਾ ਤਾਂ ਹੋਮ ਮਿਨਿਸਟਰ ਨੂੰ ਨਾਲ ਉਹਦੇ ਕਰ ਦਿਓ, ਉਹ ਲੈ ਕੇ ਚਲਾ ਜਾਵੇ ਅਤੇ ਉਹ ਜਾ ਕੇ ਹੋਮ ਉੱਥੇ ਐਲਾਨ ਕਰ ਦੇਵੇ, ਦਰਬਾਰ ਸਾਹਿਬ ਗੱਲ ਮੁੱਕ ਜਾਊ. ਕਹਿੰਦੇ ਤਾਂ ਕਾਲਾ ਨੂੰ ਦੱਸਾਂਗੇ. ਇੰਨੀ ਗੱਲ, ਬਾਕੀ ਸਾਰੀ ਤੈਅ ਹੋ ਗਈ, ਅਪਰੂਵ ਹੋ ਗਏ, ਫਾਰਮੂਲਾ ਸਾਰਾ ਮੰਨਿਆ ਗਿਆ, ਸੰਤਾਂ ਨੂੰ ਪੁੱਛ ਲਿਆ ਗਿਆ, ਸਭ ਪ੍ਰਵਾਨਗੀ ਸਾਰੇ ਪਾਸੇ ਤੋਂ ਹੋ ਗਈ. ਤਕਾਲਾ ਨੂੰ ਜਦ 6 ਵਜੇ ਗਿਆ ਤਾਂ ਵੈਂਕਟ ਰਾਮਨ ਜਿਹੜਾ ਰਾਸ਼ਟਰਪਤੀ ਹੈ ਹੁਣ, ਇਹ ਨਰਸਿਮ ਰਾਓ ਜਿਹੜਾ ਹੁਣ ਵਿਦੇਸ਼ ਮੰਤਰੀ ਬਣ ਗਿਆ ਉਹ, ਅਤੇ ਆਹ ਜਿਹੜਾ ਹੁਣ ਲਿਆ ਕੇ ਵਿਚਾਰਾ ਮੁੱਖ ਮੰਤਰੀ ਤੋਂ ਲਿਆ ਕੇ ਉੱਥੇ ਮੰਤਰੀ ਬਣਾ ਦਿੱਤਾ ਆਪਣਾ ਚੌਹਾਨ, ਅਤੇ ਉਹ ਆਪਣਾ ਜਿਹੜਾ ਅੱਗੇ ਉਦੋਂ ਵਿੱਤ ਮੰਤਰੀ ਸੀ ਬੰਗਾਲੀ, ਇਹ ਚਾਰੇ ਬੈਠੇ ਅਤੇ ਨੀਵੀਂ ਪਾਈ ਹੋਈ ਜਹਾਜ਼ ਤਿਆਰ ਜਾਣ ਨੂੰ, ਜਾਂ ਨੀਵੀਂ ਪਾਈ ਹੋਈ ਤਾਂ ਸਿਰ ਨਾ ਉੱਚਾ ਕਰਨ. ਤਾਂ ਮੈਂ ਕਿਹਾ ਵੀ ਕਿਸੇ ਦੀ ਮੌਤ ਹੋ ਗਈ ਹੈ, ਮੈਨੂੰ ਪਤਾ ਲੱਗ ਗਿਆ ਮਾਮਲਾ ਵਿਗੜ ਗਿਆ. ਅਤੇ ਪ੍ਰਣਾਬ ਮੁਖਰਜੀ ਉੱਠਿਆ, ਉੱਠ ਕੇ ਮੈਨੂੰ ਅਲੱਗ ਲੈ ਗਿਆ, ਕਹਿਣ ਲੱਗਾ ਵੀ ਇੰਦਰਾ ਗਾਂਧੀ ਕਹਿੰਦੀ ਹੈ ਚਾਰ ਕੁ ਦਿਨ ਅਟਕ ਲਓ, ਭਜਨ ਲਾਲ ਅਮਰੀਕਾ 'ਚੋਂ ਵਾਪਸ ਆ ਜਾਏ. ਮੈਨੂੰ ਬੜਾ ਗੁੱਸਾ ਆਇਆ, ਮੈਂ ਕਿਹਾ ਉਹ ਪ੍ਰਣਾਬ ਤੈਨੂੰ ਪਤਾ ਹੈ ਉਹ ਭਜਨ ਲਾਲ ਨੂੰ ਪੁੱਛ ਕੇ ਕੰਮ ਕਰਦੀ ਹੈ. ਉਹ ਮੈਨੂੰ ਵਿਹਾਰ ਕੇ ਕਹਿਣ ਲੱਗਾ ਵੀ ਕਾਹਨੂੰ ਹੁਣ ਇੱਦਾਂ ਲੰਮੀ ਗੱਲ ਵਧਾਉਣਾ, ਉਹਦੀ ਨੀਤ ਬਦਲ ਗਈ, ਗੱਲ ਮੁੱਕ ਗਈ, ਨੀਤ ਬਦਲਣ ਦੇ ਸਿੱਟੇ ਭੁਗਤ ਲਏ 6 ਦੀ. ਮਤਲਬ ਇਹ ਬੰਨੇ ਹਾਲਾਤ ਵਿਗੜਦੇ ਹੀ ਨਾ, ਸਾਰਾ ਮਾਮਲਾ ਤੈਅ ਹੋਇਆ, ਸਾਰੀ ਗੱਲ ਤੈਅ ਹੋਈ, ਔਰ ਉਹਦੇ ਪਿੱਛੋਂ ਕੀ ਹੋਇਆ, ਉਹਦੇ ਪਿੱਛੋਂ ਰੱਜ ਕੇ ਇਸ ਸਵਾਲ ਨੂੰ ਬਦਲਿਆ. ਮੈਨੂੰ ਪਤਾ ਹੀ ਲੱਗ ਗਿਆ ਸੀ ਉਸ ਦਿਨ ਵੀ ਇਹ ਸਵਾਲ ਨੀਅਤ ਦਾ ਨਹੀਂ, ਚੋਣਾਂ ਤੱਕ ਇਹਨਾਂ ਨੇ ਮਸਲੇ ਦਾ ਹੱਲ ਨਹੀਂ ਕਰਨਾ, ਇਹ ਪੰਜਾਬ ਦੇ ਸਵਾਲ ਨੂੰ ਚੋਣਾਂ ਵਾਸਤੇ ਇਸਤੇਮਾਲ ਕਰਨਾ ਚਾਹੁੰਦੇ ਆ. ਇਹਨਾਂ ਨੂੰ ਦੇਸ਼ ਦੀ ਏਕਤਾ ਦਾ ਨਹੀਂ ਇਹਨਾਂ ਚਿੰਤਾ, ਜਿੰਨੀ ਇਹ ਗੱਲ ਦੀ ਖਾਹਿਸ਼ ਹੈ ਵੀ ਇਸ ਨੂੰ ਇਸਤੇਮਾਲ ਕਰਕੇ ਅਸੀਂ ਕਾਂਗਰਸ ਨੂੰ ਕਿੱਦਾਂ ਗੱਦੀ 'ਤੇ ਰੱਖ ਸਕਦੇ. ਦੁੱਖ ਇਸ ਗੱਲ, ਮੈਂ ਉਹਨਾਂ ਨੂੰ ਕਿਹਾ ਪਾਰਟੀਆਂ ਆਉਣੀਆਂ ਔਰ ਜਾਣੀਆਂ, ਕਈ ਪਾਰਟੀਆਂ ਆਉਣੀਆਂ ਕਈ ਜਾਣੀਆਂ, ਦੇਸ਼ ਜਿਹੜਾ ਇਹਦੀ ਏਕਤਾ ਜੇ ਇੱਕ ਵਾਰ ਟੁੱਟ ਗਈ ਇਹ ਮੁੜ ਕੇ ਨਹੀਂ ਬਹਾਲ ਹੋ ਸਕਦੀ. ਪਾਕਿਸਤਾਨ ਅਤੇ ਬੰਗਲਾਦੇਸ਼ ਦਾ ਟੁੱਟ ਗਏ, ਉਹ ਬਹਾਲ ਕੋ ਕਰਨ ਵਾਲੀ ਤਾਕਤ ਹੈ, ਇਹ ਨਹੀਂ ਬਹਾਲ ਹੋ ਸਕਦੀ. ਉਹਨਾਂ ਨੂੰ ਕਿਹਾ ਨਹੀਂ, ਰਾਜੀਵ ਗਾਂਧੀ ਨੇ ਰੱਜ ਕੇ ਵਰਤਿਆ ਇਸ ਸਵਾਲ, ਔਰ ਦੇਸ਼ ਨੇ ਇਸ ਗੱਲ ਉੱਤੇ ਜਾਗਰਤੀ ਦੱਸੀ ਕਿ ਅਸੀਂ ਦੇਸ਼ ਦੀ ਏਕਤਾ ਨਹੀਂ ਭੰਗ ਹੋਣ ਦੇਣਾ ਚਾਹੁੰਦੇ, ਪਰ ਮੈਂ ਉਹਨੂੰ ਗਲਤ ਬਿਆਨ ਨਹੀਂ ਕੀਤੀ. ਹੁਣ ਆ ਕੇ ਫਿਰ ਉਹਨੇ ਠੀਕ ਕੀਤਾ, ਸਮਝੌਤਾ ਕੀਤਾ ਲੌਂਗੋਵਾਲ ਨਾਲ, ਗੱਲ ਤੈਅ ਹੋ ਗਈ ਸਾਰੀ. ਔਰ ਇਹ ਪਹਿਲਾ ਸਮਝੌਤਾ ਜਿਹਦੀ ਪਾਰਲੀਮੈਂਟ ਜਿੰਨੀ ਹਮਾਇਤ ਹੋਈ ਕਿਸੇ ਸਮਝੌਤੇ ਦੀ ਨਹੀਂ ਹੋਈ ਅੱਜ ਤੱਕ. ਇਸ ਲਈ ਸਮਝੌਤੇ ਦੀ ਹਮਾਇਤ ਹੋਈ, ਇਹ ਸਮਝੌਤਾ ਦੇਸ਼ ਦੀ ਏਕਤਾ ਨੂੰ ਕਾਇਮ ਰੱਖਣ 'ਚ ਸਹਾਈ ਹੁੰਦਾ, ਇਹ ਸਮਝੌਤਾ ਸਾਮਰਾਜ ਦੀਆਂ ਚਾਲਾਂ ਨੂੰ ਨਕਾਰਾ ਕਰਦਾ, ਇਹ ਸਮਝੌਤਾ ਅੱਤਵਾਦੀਆਂ ਨੂੰ ਲੋਕਾਂ ਤੋਂ ਨਖੇੜਦਾ. ਇਹ 3 ਗੱਲਾਂ ਕਰਕੇ ਸਾਰੇ ਵਿਰੋਧੀ ਦਲਾਂ ਨੇ ਇਹਦੀ ਹਮਾਇਤ ਕੀਤੀ ਵੀ ਠੀਕ ਹੈ. ਔਰ ਉਸ ਸਮਝੌਤੇ 'ਚ ਕੋਈ ਇੱਕ ਭੁਲੇਖੇ ਵਾਲੀ ਗੱਲ ਨਹੀਂ, ਇੰਨੀਆਂ ਨਿੱਤਰ ਕੇ ਗੱਲਾਂ ਲਿਖੀਆਂ ਹੋਈਆਂ ਜਿਹਦੇ 'ਚ ਭੁਲੇਖਾ ਪਾਉਣ ਵਾਲੀ ਗੱਲ ਨਹੀਂ ਲਿਖੀ ਹੋਈ ਹੈ. ਪਹਿਲੀ ਗੱਲ ਇਹ ਉਸ ਸਮਝੌਤੇ ਵਿੱਚ ਵੀ 26 ਜਨਵਰੀ 1986 ਨੂੰ ਚੰਡੀਗੜ੍ਹ ਪੰਜਾਬ ਦੇ ਹਵਾਲੇ ਕਰ ਦੇਣਾ, 26 ਨੂੰ ਪੰਜਾਬ ਦਾ, ਇਹ 'ਚ ਕੋਈ ਇਹ 'ਚ ਜ਼ੇਰ ਜ਼ਬਰ ਹੋ ਰਿਹਾ ਨਹੀਂ. ਫਿਰ ਲਿਖਿਆ ਹੋਇਆ ਉਹਦੇ ਬਦਲੇ 'ਚ ਕੁਛ ਇਲਾਕੇ ਹਿੰਦੀ ਬੋਲਦੇ ਨਾਲ ਲਗਮੇ ਉਹ ਹਰਿਆਣੇ ਨੂੰ ਦੇ ਦੇਣੇ. ਇਹ ਪਹਿਲੀ ਗੱਲ ਹੈ, ਹੁਣ ਇਹ ਗੱਲ ਸ਼ੁਰੂ ਹੋ ਗਈ. ਉਹਦੇ ਉੱਤੇ ਕਮਿਸ਼ਨ ਬਣਾ ਦਿੱਤਾ, ਕਮਿਸ਼ਨ ਨੇ ਕਿਹਾ ਸਪਸ਼ਟ ਰੂਪ ਵਿੱਚ ਪਈ ਬਰਨਾਲਾ ਅਰਜ਼ੀਆਂ ਲੈ ਕੇ ਗਿਆ ਵੀ ਇਹ ਪਿੰਡ ਨਾਲ ਲੱਗਦੇ ਆ 40-30-25 ਹਿੰਦੀ ਬੋਲਦੇ ਲੈ ਲਓ. ਕਮਿਸ਼ਨ ਅਰਜ਼ੀ ਨਹੀਂ ਫੜੀ ਬਰਨਾਲੇ ਦੀ, ਸੁਣਿਆ ਹੀ ਨਹੀਂ, ਉਹ ਫਾਜ਼ਿਲਕਾ ਬੋਰਡ 'ਤੇ ਲੱਗਾ ਰਿਹਾ. ਔਰ ਫਾਜ਼ਿਲਕਾ ਬੋਰਡ 'ਤੇ ਪਹਿਲਾਂ ਇੰਦਰਾ ਗਾਂਧੀ ਚੁੱਕੋ, ਉਦੋਂ ਵੀ 1970 ਜਦ ਗੱਲਬਾਤ ਹੋਈ, ਸਮਝੌਤਾ ਹੋਇਆ ਸੀ ਸੰਤ ਫਤਿਹ ਸਿੰਘ ਦੇ ਵਰਤ ਉੱਤੇ, ਉਸ ਵੇਲੇ ਵੀ ਗੁਰਨਾਮ ਸਿੰਘ ਨਾਲ ਮੈਂ ਗੱਲਬਾਤ 'ਚ ਆਪ ਸੀ. ਉਦੋਂ ਇੰਦਰਾ ਗਾਂਧੀ ਨੇ ਲਿਖਿਆ ਹੋਇਆ ਉਸ ਅਵਾਰਡ ਵਿੱਚ
ਪਿਆ ਪਿੰਡ ਜਿਹੜੇ ਦੇਤੇ ਜਾਣ ਪਰ ਇਹਨਾਂ ਦੇ ਵਿਚਾਲੇ ਇੱਕ ਪਿੰਡ ਪੈਂਦਾ ਜਿਹੜਾ ਪੰਜਾਬੀ ਬੋਲਦਾ ਤਾਂ 7 ਕਿਲੋਮੀਟਰ ਲੰਮਾ ਇਸ ਲਈ ਇਹਦੇ 'ਚ ਕੋਰੀਡੋਰ ਦਿੱਤਾ ਜਾਏ ਕੰਡੂ ਖੇੜੇ ਦਾ 2 ਫਰਲਾਂਗ ਚੌੜਾ ਅਤੇ 7 ਕਿਲੋਮੀਟਰ ਲੰਮਾ ਇਹ ਗੱਲ ਉਹ 'ਚ ਲਿਖੀ ਹੁਣ ਸਪਸ਼ਟ ਸੀ ਉਹ ਨਾਲ ਲਗਮੇ ਇਲਾਕੇ ਹੀ ਨਹੀਂ ਪਰ ਉਹ ਮੈਥਿਊ ਉੱਥੇ ਲੱਗਾ ਰਿਹਾ ਕਿਉਂਕਿ ਭਜਨ ਲਾਲ ਨੇ ਕਹਿ ਦਿੱਤਾ ਵੀ ਚਿੰਤਾ ਨਾ ਕਰੋ ਮੈਂ ਕੰਡੂ ਖੇੜੇ ਤੱਕ ਹਾ ਦੂੰ ਅਤੇ ਅਸੀਂ ਹਿੰਦੀ ਬੋਲਦੇ ਹਾਂ ਪੰਜਾਬੀ ਦੀ ਅਤੇ ਉਹਨੇ ਐਲਾਨ ਕਰਤਾ 81 'ਚ ਮਰਦਮਸ਼ੁਮਾਰੀ ਹੋ ਕੇ ਐਡੀ ਹੈ ਉਹਨੇ ਮੁੜ ਕੇ ਐਲਾਨ ਕਰਤਾ ਨਵੀਂ ਮਰਦਮਸ਼ੁਮਾਰੀ ਕਰੋ ਕਦੀ ਹੋਇਆ ਇਹ ਗੱਲ ਜਿੱਦਣ ਪੰਜਾਬ ਦੀ ਵੰਡ ਕਰਨੀ ਸੀ ਉਦਣ ਤਾਂ ਨਵੀਂ ਮਰਦਮਸ਼ੁਮਾਰੀ ਨਹੀਂ ਕਰਾਈ ਹਾਲਾਂਕਿ ਲੋਕਾਂ ਨੇ ਖੁੱਲ੍ਹ ਕੇ ਲਿਖਾਇਆ ਹੋਇਆ ਸੀ ਔਰ ਪੰਡਿਤ ਜਵਾਹਰ ਲਾਲ ਦਾ ਪਾਰਲੀਮੈਂਟ ਸਟੇਟਮੈਂਟ ਹੈ ਕਿ 1961 ਦੀ ਮਰਦਮਸ਼ੁਮਾਰੀ ਡਿਸਟੋਰਟਡ ਹੈ ਲੋਕਾਂ ਨੇ ਆਪਣੇ ਗਲਤ ਬਿਆਨ ਦਿੱਤੇ ਹੋਏ ਹੈ ਖਾਮ ਖਾ ਜਿਹੜੇ ਪੰਜਾਬੀ ਬੋਲਦੇ ਸੀ ਉਹਨਾਂ ਨੇ ਹਿੰਦੀ ਲਿਖਾਈ ਹੋਈ ਹੈ ਉਦੋਂ ਨਹੀਂ ਕਰਵਾਈ ਮਰਦਮਸ਼ੁਮਾਰੀ ਜੋ ਕੋਣ ਕਹਿ ਦਿੱਤਾ ਅਸਲ 'ਚ ਗੱਲ ਇਹ ਸੀ ਵੀ ਕੰਡੂ ਖੇੜੇ 'ਚ ਜੱਟਾਂ ਦੇ 2 ਧੜੇ ਸੀ ਆਪਸ 'ਚ ਇੱਕ ਦੂਜੇ ਨੂੰ ਮਾਰਦੇ ਸੀ ਉਹ 2 ਧੜਿਆਂ ਦੀ ਲੜਾਈ ਵਿੱਚ ਭਜਨ ਲਾਲ ਦਾ ਰਿਸ਼ਤੇਦਾਰ ਸਰਪੰਚ ਬਣ ਗਿਆ ਅਤੇ ਉਹ ਸਰਪੰਚ ਨੇ ਕਹਿ ਦਿੱਤਾ ਗੁਰੂ ਆਦੂ 600 ਬੰਦਾ ਭਜਨ ਲਾਲ ਨੇ ਹਰਿਆਣੇ 'ਚੋਂ ਉੱਥੇ ਪਹੁੰਚਾ ਦਿੱਤਾ ਬਰਨਾਲਾ ਤਾਂ ਬੜੇ ਪਰੇਸ਼ਾਨ ਜਿਹਾ ਹੋ ਗਿਆ ਕੀ ਕਰੀਏ ਮੈਂ ਕਿਹਾ ਹੁਣ ਕਰੋ ਕਰੋ ਕੁਛ ਨਾ ਬਾਕੀ ਛੱਡੋ ਅੱਜ ਭਾਵੇਂ ਪੰਜਾਬੀ ਪਿੰਡ ਆ ਚਾਹੇ ਹਿੰਦੀ ਪਿੰਡ ਆ ਬੋਲਦੇ ਕਿਸੇ ਹਿੰਦੂ ਨੇ ਨਹੀਂ ਕਹਿਣਾ ਵੀ ਮੈਂ ਪੰਜਾਬ 'ਚ ਰਹਿ ਜਾਵਾਂ ਜਾਨ ਸਾਰਿਆਂ ਨੂੰ ਪਿਆਰੀ ਹੁੰਦੀ ਹੈ ਤੁਸੀਂ ਕੰਡੂ ਖੇੜੇ 'ਤੇ ਮੋਰਚਾ ਲਾ ਦਿਓ ਉਹਨਾਂ ਨੇ ਸਾਰੀ ਤਾਕਤ ਕੰਡੂ ਖੇੜੇ 'ਤੇ ਲਾ ਦਿੱਤੀ ਜਦ ਮਰਦਮਸ਼ੁਮਾਰੀ ਹੋਈ ਅਤੇ ਕੰਡੂ ਹੋਰ 83 ਪਿੰਡਾਂ ਨੇ ਕਹਿ ਦਿੱਤਾ ਵੀ ਅਸੀਂ ਤਾਂ ਪੰਜਾਬੀ ਬੋਲਦੇ ਹੀ ਨਹੀਂ ਹਾਲਾਂਕਿ ਮੈਨੂੰ ਪਤਾ ਵੀ 40-45 ਪਿੰਡ ਹਿੰਦੀ ਬੋਲਦੇ ਸੀ ਅਤੇ ਬਾਕੀ ਸਾਰੇ ਪੰਜਾਬੀ ਬੋਲਣ ਵਾਲੇ ਸੀ ਲੇਕਿਨ ਪਿੰਡਾਂ 'ਚ ਵਸੋਂ ਹਿੰਦੂਆਂ ਦੀ ਸੀ ਜ਼ਿਆਦਾ ਉਹਨਾਂ ਨੇ ਸਾਰਿਆਂ ਨੇ ਕਿਹਾ ਵੀ ਖਹਿੜਾ ਛੁੱਟੇ ਅੱਤਵਾਦੀਆਂ ਤੋਂ ਰੋਜ਼ ਇੱਥੋਂ ਨਿਕਲੀਏ ਕਿਸੇ ਢੰਗ ਨਾਲ ਉਹ ਕਹਿ ਦਿੱਤਾ ਪਰ ਕੰਡੂ ਖੇੜੇ 'ਚ ਮਰਦਮਸ਼ੁਮਾਰੀ ਹੋਈ ਉਹ ਕੁੱਟ ਕੁੱਟ ਕੇ 600 ਕੱਢ ਦਿੱਤਾ ਉਹਨਾਂ ਨੇ ਅਤੇ ਬਾਕੀ 95% ਨੇ ਕਹਿ ਦਿੱਤਾ ਅਸੀਂ ਤਾਂ ਪੰਜਾਬੀ ਬੋਲਦੇ ਅਤੇ ਮੈਥਿਊ ਨੂੰ ਲਿਖ ਦਿੱਤਾ ਵੀ ਪਿੰਡ ਤਾਂ 83 ਹੈਗੇ ਪਰ ਮੈਂ ਲੌਂਗੋਵਾਲ ਦੇ ਸਮਝੌਤੇ ਮੁਤਾਬਕ ਦੇ ਨਹੀਂ ਸਕਦਾ ਕਿਉਂਕਿ ਨਾਲ ਨਹੀਂ ਲੱਗਦੇ 7 ਕਿਲੋਮੀਟਰ ਵਿਚਾਲੇ ਪੈਂਦਾ ਅਤੇ ਹੁਣ ਕਹਿ ਦਿੱਤਾ ਵੀ ਹੋਰ ਕਮਿਸ਼ਨ ਮੁਕਰ ਕਰੋ ਜਿਹੜਾ ਇਸ ਗੱਲ 'ਚ ਜਾ ਦੁਆ ਕਮਿਸ਼ਨ ਮੁਕਰ ਹੋ ਗਿਆ ਵੈਂਕਟ ਰਾਮਨ ਸੁਭਈਆ ਕਮਿਸ਼ਨ ਉਸ ਕਮਿਸ਼ਨ ਨੇ ਦੇਖ ਦੂ ਕੇ ਕਿਹਾ ਵੀ ਇੱਦਾਂ ਕਰੋ ਬਰਨਾਲੇ ਨੂੰ ਕਹਿਣ ਲੱਗਾ 15,000 acres ਜ਼ਮੀਨ ਪੱਧਰੀ ਕਰਕੇ ਮੈਨੂੰ ਦੇ ਦੇ ਬਰਨਾਲਾ ਮੰਨ ਗਿਆ ਭਜਨ ਲਾਲ ਨੂੰ ਪਤਾ ਲੱਗਾ ਉਹ ਕਹਿੰਦਾ ਨਹੀਂ ਹੁਣ ਕਮਿਸ਼ਨ ਦਾ ਕੰਮ ਇਹ ਤਾਂ ਨਹੀਂ ਵੀ ਇੱਕ ਮੰਨਦਾ ਕਿ ਨਹੀਂ ਮੰਨਦਾ ਤੂੰ ਆਪਣਾ ਨਿਰਣਾ ਦੇਣਾ ਹੈ ਤਾਂ ਤੇਰਾ ਕੀ ਨਿਰਣਾ ਉਹਨੇ ਉਹ ਗੱਲ ਹੀ ਛੱਡ ਦਿੱਤੀ ਅਤੇ ਕਹਿਣ ਲੱਗਾ 75,000 kilometers 75,000 acres ਦੇ ਦਿਓ ਕਿੱਥੇ 15 ਅਤੇ ਕਿੱਥੇ 75 ਮੇਲ ਕੀ ਹੈ ਫਿਰ ਉਹ ਰਿਪੋਰਟ 'ਚ ਲਿਖਦਾ ਕਿ 15,000 ਦਾ ਮੈਂ ਦਿੰਦਾ ਸੀ ਮਾਲਕੀ ਅਤੇ ਇਹ 75,000 ਦੀ ਮੈਂ ਜੁਰਿਸਡਿਕਸ਼ਨ ਦਿੰਦਾ ਐਡਮਿਨਿਸਟ੍ਰੇਟਿਵ ਜੁਰਿਸਡਿਕਸ਼ਨ ਉਹ ਗੱਲ ਵੀ ਮੰਨਣ ਵਾਲੀ ਨਹੀਂ ਸੀ ਉਹ ਵੀ ਗੱਲ ਟੁੱਟ ਗਈ ਇੱਦਾਂ ਗੱਲਾਂ ਜਿਹੜੀਆਂ ਹੁੰਦੀਆਂ ਰਹੀਆਂ ਕਮਿਸ਼ਨ ਦੀ ਗੱਲ ਗਈ ਫਿਰ 30 ਕਮਿਸ਼ਨ ਮੁਕਰ ਕੀਤਾ ਸਵੇਰ ਨੂੰ 24-26 ਜਨਵਰੀ ਆ ਗਈ 25 ਨੂੰ ਮੁਕਰ ਕੀਤਾ 30 ਕਮਿਸ਼ਨ ਉਸ ਕਮਿਸ਼ਨ ਨੇ TA ਨੇ ਕਿਹਾ ਔਰ ਉਹਨੂੰ ਕਹਿ ਦਿੱਤਾ ਵੀ ਸਵੇਰ ਤਾਂ 10 ਵਜੇ ਦਾ ਫੈਸਲਾ ਦੇ ਤਕਾਲਾ ਨੂੰ ਮੁਕਰ ਕੀਤਾ ਹੁਣ ਭਰੋਸਾ ਟੁੱਟ ਗਿਆ ਗੱਲ ਗਈ ਆਈ ਪਾਣੀ ਦਾ ਸਵਾਲ ਆਇਆ ਇੱਦਾਂ ਹੀ ਝਮੇਲੇ ਜਿਹੜੇ ਆ ਸਾਰੇ ਉਹ ਗੱਲ ਜਿਹੜੀ ਟੁੱਟਦੀ ਗਈ ਔਰ ਉਹਦਾ ਸਿੱਟਾ ਨਿਕਲਿਆ ਵੀ ਅੱਜ ਤੱਕ ਇੱਕ ਵੀ ਗੱਲ ਮੈਂ ਤੁਹਾਨੂੰ ਦੱਸਾਂ ਪਾਣੀ ਦਾ ਸਵਾਲ ਇੱਕ ਐਸਾ ਸਵਾਲ ਹੈ ਜੇ ਪਾਣੀ ਦੇ ਸਵਾਲ ਉੱਤੇ ਤੁਸੀਂ ਕਹੋ ਪੰਜਾਬ ਦੀ ਸਾਰੀ ਜਿਹੜੀ ਆਰਥਿਕਤਾ ਪਾਣੀ 'ਤੇ ਬੱਝੀ ਹੋਈ ਜੇ ਜਿਹੜਾ ਪਹਿਲਾਂ ਮਿਲਦਾ ਪਾਣੀ ਪੰਜਾਬ ਨੂੰ ਆ ਉਹ ਤੋੜ ਕੇ ਖੋਹ ਕੇ ਉਹ ਕਿਸੇ ਹੋਰ ਦੇ ਹਵਾਲੇ ਕਰਤਾ ਜਾਏ ਅਤੇ ਤਾਂ ਤੁਸੀਂ ਕਿਸੇ ਢੰਗ ਨਾਲ ਵੀ ਅੱਤਵਾਦ ਨੂੰ ਪੰਜਾਬ 'ਚੋਂ ਮੁਕਾ ਨਹੀਂ ਸਕਦੇ ਇਸ ਲਈ ਸਾਰੇ ਮਸਲੇ ਵਿੱਚ ਰਹਿ ਗਏ ਅਜੋਧਪੁਰ ਦੇ ਡੈਟ ਨਿਊ ਨਜ਼ਰਬੰਦ ਹੈ ਕਿੰਨਾ ਚਾਰ ਹੋ ਗਿਆ ਸਨ ਕਰਦੇ ਫੜੇ ਨੇ 84 ਦੇ ਔਰ ਯਾਤਰੂ ਫੜੇ ਹੋਏ ਨੇ ਉੱਥੇ 30-32 ਨੇ ਜਿਹਨੂੰ ਅੱਤਵਾਦੀ ਕਹਿੰਦੇ ਨੇ ਬਾਕੀ ਯਾਤਰੂ ਨੇ ਹੁਣ ਇਹ ਤਾਂ ਰਿਹਾ ਕਰਤੇ ਸਾਰੇ ਆਦਮੀ ਜਿਹਨਾਂ ਨੇ ਖਾਲਿਸਤਾਨ ਦਾ ਐਲਾਨ ਕੀਤਾ ਸੀ ਆਹ ਜਿਹੜੇ ਹਾਈ ਪ੍ਰੀਸਟ ਨੇ ਇਹ ਕਰਤੇ ਇਹ ਤਾਂ ਰਿਹਾ ਕਰਤੇ ਉਹ ਜਿਹੜੇ ਰਿਹਾ ਨਹੀਂ ਕੀਤੇ ਅਜੇ ਤੱਕ ਵੀ ਇਸ ਵਾਸਤੇ ਪੁਜੀਸ਼ਨ ਜਿਹੜੀ ਉਹਦੀ ਹੋ ਗਈ ਹੈ
ਇਸ ਗੱਲ ਨੇ ਦਿੱਲੀ ਦੇ ਰਾਈਟ ਸੀ ਉੱਤੇ ਕਮਿਸ਼ਨ ਮੁਕਰ ਕੀਤਾ, ਉਸ ਕਮਿਸ਼ਨ ਨੇ ਰਿਪੋਰਟ ਦੇ ਦਿੱਤੀ, ਉਹਨੇ ਕਿਹਾ ਵੀ ਇਹ ਦੋ ਕਾਂਗਰਸੀ ਮੁਜਰਮ ਹੈ ਅਤੇ ਅਫਸਰਾਂ ਨੂੰ ਸਿਫਾਰਿਸ਼ ਦੇ ਦਿੱਤੀ ਮੁਕੱਦਮਾ ਚਲਾਓ। 8 ਮਹੀਨੇ ਹੋ ਗਏ ਉਹਨਾਂ 'ਤੇ ਮੁਕੱਦਮਾ ਨਹੀਂ ਚੱਲਦਾ ਕਿਉਂਕਿ ਕਾਂਗਰਸੀ ਹੈ। 3000 ਬੰਦਾ ਕਤਲ ਹੋ ਗਿਆ ਹੋਵੇ ਅਤੇ ਉਹ ਮੁਕੱਦਮਾ ਨਾ ਚੱਲੇ। ਇਹਨਾਂ ਗੱਲਾਂ ਨੂੰ ਇਸਤੇਮਾਲ ਅੱਤਵਾਦੀ ਕਰਦੇ ਆ ਵੀ ਤੁਹਾਡੇ ਨਾਲ ਆਪ ਬੀਤ ਰਹੀ ਹੈ, ਤੁਸੀਂ ਕਰੋਗੇ। ਇਸ ਵਾਸਤੇ ਲੋਕਾਂ ਵਿੱਚ ਇਸ ਵੇਲੇ ਅਵਸਥਾ ਪੈਦਾ ਹੋਈ ਹੋਈ ਹੈ ਵੀ ਜਦ ਤੱਕ ਇਸ ਸਮੱਸਿਆ ਨੂੰ ਰਾਜਨੀਤਿਕ ਹੱਲ ਨਹੀਂ ਹੁੰਦਾ, ਉਹਨਾਂ 'ਚ ਜੇ ਕਹੋ ਵੀ ਲੋਕ ਉੱਠ ਕੇ ਤੁਰ ਪੈਣ, ਲੋਕ ਜਿੱਥੇ ਅੱਤਵਾਦੀਆਂ ਦੇ ਖਿਲਾਫ਼ ਬੜੇ ਭਾਰੇ, ਲੋਕਾਂ ਦਾ ਉਨਾ ਹੀ ਰੋਹ ਜਿਹੜਾ ਆ ਉਹ ਸਰਕਾਰ ਦੇ ਖਿਲਾਫ਼ ਵੀ ਉਨਾ ਹੀ, ਵੀ ਸਾਡੇ ਨਾਲ ਇਨਸਾਫ਼ ਨਹੀਂ ਕੀਤਾ, ਸਾਡੇ ਨਾਲ ਧੱਕਾ ਹੋਇਆ। ਔਰ ਇਹ ਗੱਲ ਜਿਹੜੀ ਹੈ, ਦੋ ਜ਼ਿਲ੍ਹਿਆਂ ਦੀ ਹਾਲਤ ਬਹੁਤ ਹੀ ਵਿਗੜੀ ਹੋਈ ਹੈ। ਜਿੱਥੇ ਪਿੰਡਾਂ 'ਚ ਰਹਿਣਾ ਇਕੱਲਾ ਇਹ ਨਹੀਂ ਗੱਲ ਵੀ ਘੱਟ ਗਿਣਤੀ ਲੋਕਾਂ ਦਾ ਰਹਿਣਾ ਮੁਸ਼ਕਲ ਹੋ ਗਿਆ ਆ, ਬਲਕਿ ਕਾਮੂਨਿਸਟਾਂ ਦਾ ਰਹਿਣਾ ਅਸੰਭਵ ਹੋ ਗਿਆ ਆ। ਸਾਨੂੰ 100 ਟੱਬਰ ਅੰਮ੍ਰਿਤਸਰ ਦੇ ਪਿੰਡਾਂ 'ਚੋਂ ਕੱਢ ਕੇ ਸ਼ਹਿਰ 'ਚ ਲਿਆ ਕੇ ਰੱਖਣਾ ਪੈ ਰਿਹਾ, ਔਰ ਇਹੋ ਹੀ ਹਾਲਤ ਗੁਰਦਾਸਪੁਰ ਦੇ ਜ਼ਿਲ੍ਹੇ ਦੀ। ਬਾਕੀ ਜ਼ਿਲ੍ਹਿਆਂ ਵਿੱਚ ਅਵਸਥਾ ਮੁਖਤਲਿਫ ਹੈ, ਕਿਉਂਕਿ ਉੱਥੇ ਅਜੇ ਜਨ ਆਧਾਰ ਐਸਾ ਹੈ ਵੀ ਲੋਕ ਉੱਠ ਕੇ ਮੁਕਾਬਲਾ ਵੀ ਕਰਦੇ ਅਤੇ ਸਾਡੇ ਬੰਦੇ ਵੀ ਮੁਕਾਬਲਾ ਕਰਦੇ। ਪਿਛਲੇ ਦਿਨੀ ਕਈ ਘਟਨਾਵਾਂ ਹੋਈਆਂ, ਇੱਕ ਦੇ ਘਰ ਨਹੀਂ ਅਨੇਕਾਂ ਦੇ ਘਰੀ ਜਾ ਕੇ ਕਿੰਨੇ ਕਿੰਨੇ ਵਾਰ ਕੀਤੇ ਹੈ, ਜਿਹੜੇ ਕਹਿਣ ਤੁਹਾਨੂੰ ਪਤਾ ਸੰਘ ਢੇਸੀਆਂ ਵਿੱਚ ਗੁਰਦੁਆਰੇ ਵਿੱਚ ਉੱਥੇ ਖੜ੍ਹੇ ਹੋਏ। ਸਾਡੇ ਆਦਮੀ ਗੰਨਾ ਕਮੇਟੀ ਦੀ ਚੋਣ ਸੀ, ਉਹ 'ਚ ਮੁਹਿੰਮ ਚਲਾ ਰਿਹਾ ਸੀ ਚੋਣ ਦੇ ਸੰਬੰਧ ਵਿੱਚ, ਅਤੇ ਉੱਥੇ ਖੜ੍ਹੇ ਦੇਖ ਰਹੇ ਸੀ ਜਦੋਂ ਉੱਥੇ ਸੂਰਜਿਆਂ ਤੋਂ ਗਾਂ ਰਧਾਵਿਆਂ ਤੋਂ ਰੁੜਕੇ ਵੱਲ ਨੂੰ ਸੜਕ ਮੁੜ ਗਈ ਅਤੇ ਉਹਨਾਂ ਨੇ ਦੇਖ ਲਿਆ ਮੋਟਰੇ 'ਤੇ ਮੁੜਾ ਹੀ ਹੈ ਅਤੇ ਜਾ ਕੇ ਉਹ ਗੰਨਾ ਲੈ ਕੇ ਖੜ੍ਹੇ ਹੋ ਗਏ। ਔਰ ਉਹ ਗੰਨਾ ਐਸੀਆਂ ਜਿਹੜੀਆਂ ਇੱਕ ਇੱਕ ਮਿੰਟ ਵਿੱਚ 600 ਫਾਇਰ ਸ਼ੋਟ ਕਰਦਾ, AK-47 ਰਾਈਫਲ ਜਿਹੜੀ ਹੈ ਚਾਈਨੀਜ਼, ਇਹਦੀ ਮਾਰ ਬਹੁਤ ਹੈ, ਜਾਣੀ ਤੁਰਦੀ ਕਾਰ 'ਤੇ 37 ਫਾਇਰ ਹੋ। ਉੱਥੇ ਪਹਿਲੇ ਡਰਾਈਵਰ ਜਿਹੜਾ ਸੀ ਕਾਮਰੇਡ ਰਮੇਸ਼, ਉਹ ਉੱਥੇ ਸ਼ਹੀਦ ਹੋ ਗਿਆ। ਉਹ ਜੇ ਬਚ ਗਿਆ, ਬਾਕੀ ਸਾਰੇ ਉਹ ਇਸ ਕਰਕੇ ਬਚ ਗਏ ਭਈ ਉਹ ਜਿਸ ਵੇਲੇ ਸ਼ਹੀਦ ਹੋ ਗਿਆ ਅਤੇ ਇਹਦੇ ਗੋਲੀਆਂ ਲੱਗੀਆਂ ਆਪਣੇ ਕਾਮਰੇਡ ਦੇ ਬੁਪਾਰਾ ਵਾਲੇ ਦੇ, ਅਤੇ ਉਹਨੇ ਗੋਲੀਆਂ ਲੱਗੀਆਂ ਅਤੇ ਵੀ ਉਹ ਡਰਾਈਵਰ ਵਾਲੇ ਉੱਥੇ ਸਟੇਅਰਿੰਗ 'ਤੇ ਹੱਥ ਰੱਖ ਕੇ ਪੈਰ ਰੱਖ ਕੇ ਉੱਥੇ ਕਲੱਚ 'ਤੇ, ਅਤੇ ਉਹ ਗੱਡੀ ਜਿਹੜੀ ਹੈ ਗਾਂਹ ਕੱਢ ਲਈ। ਉਹ ਅੱਧਾ ਕਿਲੋਮੀਟਰ ਗਈ, ਗੱਡੀ ਖੜ੍ਹੀ ਹੋ ਗਈ, ਲੱਤਾਂ ਹੀ ਖੜ੍ਹੀਆਂ ਹੋ ਗਈਆਂ, ਪਰ ਉਹਨਾਂ ਨੂੰ ਪਤਾ ਨਹੀਂ ਲੱਗਾ ਵੀ ਕੀ ਹੋ ਗਿਆ। ਉਹਨਾਂ ਨੇ ਆਪਣੇ ਪਰੋਂ ਮਾਰ ਦਿੱਤੇ, ਉਹਨਾਂ ਨੇ ਆਪਣੇ ਪਰੋਂ ਗੱਡੀ ਭੱਜ ਕੇ ਚਲੀ ਗਈ। ਕੀ ਹੋ ਗਿਆ, ਜਿਹਦੇ ਨਾਲ ਜਾਣਾ, ਬਾਕੀ ਭੱਜ ਗਈਆਂ, ਉਹ ਇੱਕ ਜਾਨ ਜਾਂਦੀ ਰਹੀ। ਇਹ ਚੀਜ਼, ਇਸ ਢੰਗ ਦੇ ਘਟਨਾਵਾਂ ਲਗਾਤਾਰ ਹੁੰਦੀਆਂ। ਆ ਪਿਛਲੇ ਦਿਨੀ ਕਾਮਰੇਡ ਸਰਵਨ ਸਿੰਘ ਸੀ, ਉਹ ਜਾ ਰਿਹਾ ਸੀ ਬੰਗੀਆਂ ਦੇ ਕੋਲ, ਉਹੋ ਹੀ ਟੋਲਾ ਉੱਥੇ ਖੜ੍ਹਾ ਸੀ ਉਹਨੂੰ ਘੇਰਨ ਵਾਸਤੇ। ਲੇਕਿਨ ਇਹ 3-4 ਅਸੀਂ ਕਿਹਾ ਹੋਇਆ ਹੈ ਵੀ ਤੁਸੀਂ ਇਕੱਲੇ ਇਕੱਲੇ ਨਾ ਘੁੰਮੋ, 3-4 ਹੋਣ, ਉਹਨਾਂ ਕੋਲ ਬੰਦੂਕਾਂ ਹੋਣ, ਪੂਰਾ ਮੁਕਾਬਲੇ ਨਾ ਘੁੰਮੋ। ਉਹ 3-4 ਵਿੱਚ ਸੀ, ਉਹਨਾਂ ਨੇ ਦੇਖ ਲਿਆ ਉਸ ਬੰਦੇ ਨੂੰ, ਉਸ ਵੇਲੇ ਜਾ ਕੇ ਜੱਫਾ ਪਾ ਕੇ ਫੜ ਕੇ ਤਾਂ ਅੰਦਰ ਕਰ ਲਿਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਇਹ ਚੀਜ਼ਾਂ ਦਾ ਮੁਕਾਬਲਾ ਸਿਰਫ ਅਸੀਂ ਕਰਦੇ ਹਾਂ, ਕਿਸੇ ਹੋਰ ਦੀ ਹਿੰਮਤ ਨਹੀਂ ਕਰਨ ਦੀ। ਉੱਥੇ ਇਹ ਜੀ ਗੱਲ ਹੋ ਰਹੀ ਹੈ, ਇਹ ਚੀਜ਼ ਹੋ ਰਹੀ ਹੈ, ਲੇਕਿਨ ਲੋਕਾਂ ਦਾ ਗੁੱਸਾ ਸਰਕਾਰ ਦੇ ਖਿਲਾਫ਼ ਵੀ ਉਨਾ ਹੀ ਹੈ। ਇਸ ਕਰਕੇ ਲੋਕ ਮੈਦਾਨ 'ਚ ਨਿਤਰ ਕੇ, ਸਾਡੇ ਪ੍ਰਭਾਵ ਦੇ ਖੇਤਰ ਤੋਂ ਬਾਹਰ ਦੇ ਲੋਕ ਮੈਦਾਨ 'ਚ ਨਿਤਰ ਕੇ ਇਸ ਗੱਲ ਨਹੀਂ ਆਉਂਦੇ ਵੀ ਜਿੱਥੇ ਵੀ ਕੋਈ ਅੱਤਵਾਦੀ ਹੈ ਫੜ ਕੇ ਉਹਦਾ ਮੁਕਾਬਲਾ ਕਰੋ ਅਤੇ ਉਹਨੂੰ ਜਿਹੜਾ ਬੇਹਥਿਆਰ ਕਰਕੇ ਉਹਦਾ ਪੂਰੀ ਤਰ੍ਹਾਂ ਨਾਲ ਬਦਲਾ ਲਓ। ਇਹ ਜੇ ਭਾਵਨਾ ਪੈਦਾ ਨਹੀਂ ਉੱਥੇ ਹੋਈ ਲੋਕਾਂ ਵਿੱਚ, ਪਰ ਹੁਣ ਭਾਵਨਾ ਪੈਦਾ ਕਰਨ ਦੇ ਹਾਲਾਤ ਹੋ ਗਏ, ਕਿਉਂਕਿ ਜਿਹੜੀਆਂ ਘਟਨਾਵਾਂ ਹਰਿਮੰਦਰ ਸਾਹਿਬ ਦੀਆਂ ਹੋਈਆਂ ਉਹਨੇ ਉਹਨਾਂ ਦੇ ਖਿਲਾਫ਼ ਨਫ਼ਰਤ ਪੈਦਾ ਕਰ ਦਿੱਤੀ। ਹੁਣ ਨਫ਼ਰਤ ਮੌਜੂਦ ਹੈ, ਤੁਸੀਂ ਉਹਨੂੰ ਇਸਤੇਮਾਲ ਕਰ ਸਕਦੇ ਹੋ, ਪਰ ਜੇ ਸਰਕਾਰ ਕੁਛ ਆਪਣੀ ਕਦਮ ਚੁੱਕੇ, ਪਰ ਸਰਕਾਰ ਦੀ ਨੀਅਤ ਇਹ ਸੀ ਵੀ ਚੋਣਾਂ ਤੱਕ ਉਹਨੇ ਕੋਈ ਕਦਮ ਨਾ ਚੱਕਣਾ, ਕਿਉਂਕਿ ਉਹ ਸਮਝਦੇ ਸੀ ਵੀ ਪੰਜਾਬ ਵਿੱਚ ਉੱਦਾਂ ਹੀ ਉਹ ਐਮਰਜੈਂਸੀ ਲਾ ਕੇ, ਫੌਜਾਂ ਭੇਜ ਕੇ, ਲੋਕਾਂ ਨਾਲ ਜ਼ਿਆਦਤੀਆਂ ਕਰਕੇ ਇਹਨੂੰ ਮੁਲਕ 'ਚ ਇਸਤੇਮਾਲ ਕਰਨਗੇ ਅਗਲੀਆਂ ਚੋਣਾਂ ਵਾਸਤੇ, ਹੋਰ ਤਾਂ ਇਸਤੇਮਾਲ ਕਰਨ ਦੀ ਗੱਲ ਕੋਈ ਨਹੀਂ। ਇਸ ਲਈ ਬੜੇ ਸੌੜੇ ਹਿੱਤਾਂ ਲਈ ਇੱਕ ਦਿਨ ਪ੍ਰਧਾਨ ਮੰਤਰੀ ਨੇ ਮੀਟਿੰਗ ਸੱਦੀ, ਇੱਕ ਜਿਹਨੂੰ ਬ੍ਰੇਕਫਾਸਟ ਦੀ ਮੀਟਿੰਗ ਕਹਿੰਦੇ ਸੀ, 20 ਆਦਮੀ ਸੱਦੇ, ਮੈਨੂੰ ਵੀ ਸੱਦ ਬੈਠਾ ਅਤੇ ਮੈਂ ਉੱਥੇ ਉਹਨੂੰ ਕਹਿ ਦਿੱਤਾ, ਉਹ ਆਖਣ ਲੱਗਾ, ਮੈਂ ਕਿਹਾ ਕਾਹਨੂੰ ਸਾਨੂੰ ਸੱਦਿਆ, ਇਹ ਰੋਡੇ ਨੂੰ ਰਿਹਾ ਕਰਕੇ ਜੇ ਅੱਤਵਾਦੀਆਂ ਨਾਲ ਤਾਂ ਗੱਲ ਕਰਨੀ ਹੈ ਤਾਂ ਫਿਰ ਸਾਨੂੰ ਕਾਹਦੇ ਲਈ ਸੱਦਿਆ, ਤੂੰ ਤਾਂ ਸਮਝੌਤਾ ਉਹਨਾਂ ਨਾਲ ਕਰਨ ਲੱਗਾ ਹੋਇਆ, ਤੂੰ ਆਪ ਬਰਬਾਦ ਕਰ ਰਿਹਾ ਮੁਲਕ ਨੂੰ। ਔਰ ਇਹ ਚੀਜ਼, ਇਸ ਬਰਬਾਦੀ ਨੇ ਬਹੁਤ ਚਿਰ ਨਹੀਂ ਤੇਰੀ ਗੱਲ ਨੇ ਅਸਰ ਕਰਨਾ ਲੋਕਾਂ ਨੂੰ, ਲੋਕਾਂ ਨੇ ਇਸ ਗੱਲ ਨੂੰ ਪਛਾਣ ਲੈਣਾ।
ਮੈਨੂੰ ਅਖਬਾਰਾਂ ਵਾਲਿਆਂ ਨੂੰ ਹੁਣ ਪੁੱਛਿਆ ਵੀ ਕੀ ਬਣੂ, ਮੈਂ ਕਿਹਾ ਨਹੀਂ ਕਿਹਾ ਜਾ ਸਕਦਾ ਵੀ ਮੈਂ ਸਮਝਦਾ ਵੀ ਜਿਹੜੀਆਂ ਪਿਛਲੀਆਂ 7 ਚੋਣਾਂ ਹੋਈਆਂ ਜ਼ਿਮਨੀ ਚੋਣਾਂ ਹਿੰਦੁਸਤਾਨ ਵਿੱਚ ਔਰ ਜਿੱਥੋਂ ਸੱਤਾਂ 'ਚੋਂ 5 'ਚ ਮਾਰ ਖਾ ਲਈ ਔਰ ਉੱਤਰ ਪ੍ਰਦੇਸ਼ ਦੀਆਂ 3 ਸੀਟਾਂ ਹਾਰ ਗਏ, ਇਹਦੇ ਬਾਅਦ ਮੈਂ ਸਮਝਦਾ ਵੀ ਉਹਨੂੰ ਕੁਛ ਅਕਲ ਆਉਣੀ ਚਾਹੀਦੀ ਹੈ ਵੀ ਇਸ ਕਿਸਮ ਦੇ ਮਸਲੇ ਵਰਤ ਕੇ ਇਸਤੇਮਾਲ ਕਰਕੇ ਗਾਂ ਚੋਣਾਂ ਨਹੀਂ ਲੜੀਆਂ ਜਾ ਸਕਦੀਆਂ। ਅਤੇ ਉਹ ਅਕਲ ਜਿਹੜੀ ਹੈ ਸ਼ਾਇਦ ਮਦਦ ਕਰ ਜਾਏ ਕਿ ਹੁਣ ਇਹ ਸਮਝ ਲਵੇ ਵੀ ਮੈਂ ਸਮਾਧਾਨ ਕਰਾਂ, ਪਰ ਅਸੀਂ ਖੱਬੀਆਂ ਪਾਰਟੀਆਂ ਨੇ ਤੈਅ ਕੀਤਾ ਹੋਇਆ ਵੀ ਸਾਰੇ ਹਿੰਦੁਸਤਾਨ ਨੂੰ ਹੁਣ ਇਸ ਗੱਲ 'ਤੇ ਮੁਤਰਕ ਕਰੀਏ, ਕਿਉਂਕਿ ਇਹ ਗੱਲ ਉੱਥੇ ਤੱਕ ਸੀਮਤ ਨਹੀਂ ਰਹਿਣੀ। ਜੇ ਛਿੜ ਗਈ, ਜੇ ਇੱਦਾਂ ਜਾ ਕੇ ਗੱਲਾਂ ਵੱਧ ਗਈਆਂ ਤਾਂ ਇਹਦਾ ਅਸਰ ਸਾਰੇ ਹਿੰਦੁਸਤਾਨ 'ਤੇ ਪੈਣਾ। ਔਰ ਅਸੀਂ ਉਹ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਪਿਛਲੇ ਮਹੀਨੇ ਅਸੀਂ ਉੜੀਸੇ 'ਚ ਬੜੀ ਭਾਰੀ ਮੀਟਿੰਗ ਕੀਤੀ ਭੁਵਨੇਸ਼ਵਰ 'ਚ, ਜਿੱਥੇ 1,00,000 ਲੋਕ ਆਏ ਔਰ ਉਸ ਮੀਟਿੰਗ ਵਿੱਚ ਪੰਜਾਬ ਦੇ ਸਵਾਲ ਦੇ ਸਮਾਧਾਨ ਉੱਤੇ ਹੀ ਅਸੀਂ ਸਾਰਾ ਕੁਛ ਆਖਿਆ, ਲੋਕਾਂ ਨੂੰ ਪੂਰੀ ਹਮਾਇਤ ਕੀਤੀ, ਸਾਰੇ ਹਿੰਦੁਸਤਾਨ ਦੇ ਲੋਕਾਂ ਨੂੰ ਲਾਮਬੰਦ ਕਰਕੇ, ਵਿਰੋਧੀ ਦਲਾਂ ਨੂੰ ਲਾਮਬੰਦ ਕਰਕੇ ਅਸੀਂ ਪ੍ਰਭਾਵਿਤ ਕਰ ਸਕਦੇ ਹਾਂ ਇਹਨਾਂ ਨੂੰ ਇਸ ਗੱਲ ਵਾਸਤੇ ਵੀ ਜਿਹੜੇ ਆ ਇਹਨਾਂ ਨੂੰ ਅਸੀਂ ਪੰਜਾਬ ਦੇ ਮਸਲੇ ਨੂੰ ਹੱਲ ਕਰਨ 'ਚ ਮਦਦ ਲੈ ਸਕੀਏ। ਇਸ ਗੱਲ ਸਾਡਾ ਸੁਝਾਅ ਇਹ ਲਗਾਤਾਰ ਹੈ ਅਤੇ ਹੁਣ ਇਸ ਗੱਲ ਦੇ ਸੰਬੰਧ 'ਚ ਹੋਰ ਕੁਛ ਗੱਲ ਕਹਿਣ ਦੀ ਨਹੀਂ, ਗੱਲ ਸਿਰਫ ਇਸ ਗੱਲ ਦੀ ਹੈ ਵੀ ਇਹ ਮਸਲਾ ਬੜਾ ਉਲਝਿਆ ਹੋਇਆ, ਲੋਕਾਂ ਦੇ ਮਨ ਪਾਟੇ ਹੋਏ, ਲੋਕਾਂ 'ਚ ਬੇਭਰੋਸਗੀ ਅਜੇ ਨੇ। ਲੇਕਿਨ ਤੁਸੀਂ ਜੇ ਕਿਸੇ ਨੂੰ ਕਹੋ ਵੀ ਤੂੰ ਸ਼ਹਿਰ ਨੂੰ ਨਾ ਜਾ, ਤੂੰ ਪਿੰਡ 'ਚ ਰਿਹਾ, ਅਸੀਂ ਰਾਖੀ ਕਰਾਂਗੇ। ਉਹਨਾਂ ਪਿੰਡਾਂ ਜਿੱਥੇ ਸਾਡਾ ਪ੍ਰਭਾਵ ਆ ਉਹ ਬੈਠੇ, ਜਿੱਥੇ ਸਾਡਾ ਪ੍ਰਭਾਵ ਨਹੀਂ ਸਾਡੇ ਵਰਕਰ ਮੌਜੂਦ ਹੈ ਉੱਥੇ ਉਹ ਕਹਿੰਦੇ ਆ ਵੀ ਨਹੀਂ ਤੁਹਾਡੇ ਵੱਸ ਦੀ ਇਹ ਗੱਲ, ਸਾਡਾ ਹਮਦਰਦੀ ਹੈ ਉਹਨਾਂ ਨੂੰ, ਲੇਕਿਨ ਕਹਿੰਦੇ ਤੁਹਾਡੇ ਵੱਸ ਦੀ ਗੱਲ ਨਹੀਂ, ਤੁਹਾਡੇ ਵੱਸ ਤੋਂ ਬਾਹਰ ਗੱਲ, ਕਿਉਂਕਿ ਉਹ ਤੁਹਾਨੂੰ ਵੀ ਨਹੀਂ ਛੱਡ। ਇਸ ਕਿਸਮ ਦੀਆਂ ਭਾਵਨਾਵਾਂ ਲੋਕਾਂ ਦੇ ਮਨਾਂ 'ਚ ਹੈ, ਲੇਕਿਨ ਅਜੇ ਵੱਡੇ ਪੈਮਾਨੇ 'ਤੇ ਉਜਾੜਾ ਨਹੀਂ ਸ਼ੁਰੂ ਹੋਇਆ। ਇਹ ਹਾਲਾਤ ਨੇ ਵੱਡੇ ਪੈਮਾਨੇ 'ਤੇ, ਲੋਕ ਪਿੰਡਾਂ 'ਚੋਂ ਸ਼ਹਿਰਾਂ ਨੂੰ ਗਏ ਆ, ਕੋਈ ਹੋਈ ਹੈ ਗੱਲਾਂ ਇੱਦਾਂ ਸਿਲਸਿਲਾ, ਇਹ ਹਾਲਾਤ ਅਜੇ ਪੈਦਾ ਹੋਏ ਆ ਪੰਜਾਬ 'ਚ। ਲੇਕਿਨ ਮੈਂ ਸਮਝਦਾ ਵੀ ਇਸ ਵੇਲੇ ਉਹ ਸ਼ਕਤੀਆਂ ਪ੍ਰਬਲ ਹੋ ਰਹੀਆਂ, ਤਕੜੀਆਂ ਹੋ ਰਹੀਆਂ, ਜਿਹੜੀਆਂ ਸ਼ਕਤੀਆਂ ਪੰਜਾਬ ਦੇ ਮਸਲੇ ਦਾ ਹੱਲ ਚਾਹੁੰਦੀਆਂ, ਅਤੇ ਉਹ ਜਿੱਦਾਂ ਅਸੀਂ ਤੈਅ ਕੀਤਾ ਮੁਹਿੰਮ ਚਲਾਉਣ ਦਾ, ਇਹ ਮੁਹਿੰਮ ਚਲਾ ਕੇ ਅਸੀਂ ਸਮਝਦੇ ਹਾਂ ਵੀ ਕੇਂਦਰੀ ਸਰਕਾਰ ਨੂੰ ਮਜਬੂਰ ਕਰ ਦੇਵਾਂਗੇ। ਜਿਸ ਦਿਨ ਮੈਂ ਆਇਆ 16 ਤਰੀਕ ਨੂੰ ਅਸੀਂ ਜਲੰਧਰ ਵਿੱਚ ਬੜੀ ਭਾਰੀ ਕਨਵੈਨਸ਼ਨ ਕੀਤੀ, 3,000 ਆਦਮੀ ਸਾਰੇ ਪੰਜਾਬ 'ਚੋਂ ਆਇਆ, ਜਿਹਨਾਂ 'ਚ ਪ੍ਰੋਫੈਸਰ ਸੀ, ਡਾਕਟਰ ਸੀ, ਐਡਵੋਕੇਟ ਸੀ, ਆਮ ਪ੍ਰਤੀਨਿਧੀ ਸਾਰੀਆਂ ਰਾਜਨੀਤਿਕ ਦਲਾਂ ਦੇ ਲੋਕ ਸੀ, ਔਰ ਉੱਥੇ ਅਸੀਂ ਮਤਾ ਪਾਸ ਕੀਤਾ। ਸਾਰੇ ਲੋਕਾਂ ਨੇ ਕਿਹਾ ਵੀ ਡਟ ਕੇ ਤੁਹਾਡਾ ਸਾਥ ਦੇਵਾਂਗੇ ਇਸ ਗੱਲ ਵਿੱਚ, ਔਰ ਇੱਦਾਂ ਹੀ ਬਾਕੀ ਸਾਰੇ ਹਿੰਦੁਸਤਾਨ ਨੂੰ ਜਿਸ ਵੇਲੇ ਜਾਗਰੂਕ ਕਰਾਂਗੇ ਉਹਦੇ ਪ੍ਰਭਾਵ ਥੱਲੇ ਵਸ਼ ਤੌਰ 'ਤੇ ਐਸੇ ਹਾਲਾਤ ਪੈਦਾ ਹੋ ਜਾਣਗੇ ਜਿਹਨਾਂ ਹਾਲਾਤ 'ਚ ਅਸੀਂ ਮਜਬੂਰ ਕਰ ਦਿਆਂਗੇ ਪੰਜਾਬ ਦਾ ਹੱਲ ਹੋਵੇ। ਲੋਕ ਨਿਰਾਸ਼ਾ ਦੇ ਵਾਤਾਵਰਨ 'ਚ, ਲੇਕਿਨ ਮੈਂ ਜਦੋਂ ਦੱਸਿਆ ਕਿ ਪੰਜਾਬ ਦੇ ਲੋਕਾਂ 'ਚ ਅਜੇ ਵੀ ਜਿੰਦ ਜਾਨ ਹੈ, ਕਾਹਲੀ ਸਾਰੀ ਵਰਗੇ ਅਜੇ ਵੀ ਬਹਾਦਰੀ ਲੋਕ ਦਿਖਾ ਸਕਦੇ ਹੈ ਜਿਹੜੇ ਸਾਂਝਾ ਖੂਨ ਡੋਲ ਕੇ ਇਹਨਾਂ ਦੁਸ਼ਟਾਂ ਨੂੰ ਲੋਕਾਂ ਵਿੱਚ ਨੰਗਾ ਕਰ, ਅੱਜ ਵੀ ਉਹ ਹਾਲਤ। ਇਸ ਲਈ ਮੈਂ ਕੇਵਲ ਇੰਨੀ ਗੱਲ ਕਹਿਣੀ ਚਾਹੁੰਦਾ, ਬਹੁਤਾ ਸਮਾਂ ਤੁਹਾਡਾ ਨਹੀਂ ਲੈਣਾ ਚਾਹੁੰਦਾ, ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਇੱਥੇ ਬੈਠੇ ਵੀਰ ਜਿੱਥੋਂ ਜ਼ਹਿਰ ਪੈਦਾ ਕਰਨ ਲਈ ਸ਼ਕਤੀਆਂ ਬੜਾ ਕੰਮ ਕਰਦੀਆਂ, ਤੁਸੀਂ ਨਹੀਂ ਜਲਸੇ ਕਰ ਸਕਦੇ ਠੀਕ, ਲੇਕਿਨ ਆਹ ਜਿਹੜੇ ਲੋਕ ਗੁੰਮਰਾਹ ਹੋਏ ਹੈ ਇਹਨਾਂ ਸਭ ਤੋਂ ਵੱਧ ਨੁਕਸਾਨ ਸਿੱਖਾਂ ਦਾ। ਸਾਰੇ ਹਿੰਦੁਸਤਾਨ ਦਾ ਕੋਈ ਹਿੱਸਾ ਨਹੀਂ ਜਿੱਥੇ ਸਿੱਖ ਇੱਦਾਂ ਨਹੀਂ ਵੀ ਉਹ ਤੱਪੜੀ ਚੱਕ ਕੇ ਚੱਲ ਜਾਣ ਦਾ, ਝੋਨਾ ਜਿਹੜਾ ਤੁਹਾਡਾ ਲਾ ਕੇ ਤਾਂ ਮੁੜ ਜਾਣਾ, ਉਹ ਹਰ ਥਾਂ ਜਿੱਥੇ ਬੈਠਾ ਹੋਇਆ, ਕਿਸੇ ਦਾ ਹੋਟਲ ਹੈ, ਕਿਸੇ ਕੋਲ ਟਰਾਂਸਪੋਰਟ ਹੈ, ਕਿਸੇ ਨੇ ਜ਼ਮੀਨਾਂ ਮਲੀਆਂ ਹੋਈਆਂ। ਅਵਸ਼ ਤੌਰ 'ਤੇ ਜੇ ਇੱਥੋਂ ਇਹੋ ਜਿਹੀ ਹਾਲਾਤ ਹੋ ਗਈ ਵੀ ਲੋਕ ਉੱਜੜਦੇ ਚਲੇ ਗਏ ਤਾਂ ਉਹਨਾਂ ਨੂੰ ਉੱਜੜ ਕੇ ਆਉਣਾ ਪਿਆ, ਅਤੇ ਐਸੀ ਅਵਸਥਾ ਵੀ ਨਹੀਂ ਕਰਨਗੇ ਕੀ ਉੱਥੇ, ਐਸੀ ਅਵਸਥਾ ਵੀ ਨਹੀਂ। ਪੰਜਾਬ ਇੱਕ ਛੋਟਾ ਜਿਹਾ ਸਟੇਟ ਹੈ ਜਿੱਥੇ ਅਵਸਥਾ ਐਸੀ ਹੈ ਵੀ ਉਹ ਘੱਟੋ ਘੱਟ ਉਹਨਾਂ ਨੂੰ ਟਰੱਕ ਖੜ੍ਹੇ ਕਰਨ ਜੋਗੀ ਥੈਂ ਵੀ ਲੱਭਣੀ ਨਹੀਂ, ਟਰੱਕ ਬਾਹਰ ਤੱਕ ਕਿੱਥੇ ਲੈ ਕੌਣ ਲਿਜਾਣ ਤੋਂ, ਜਿਹੜੇ ਸਿੱਖਾਂ ਲਈ ਵੀ ਹਾਨੀਕਾਰਕ ਚੀਜ਼ ਹੈ। ਤੁਹਾਨੂੰ ਚਾਹੀਦਾ ਇਸ ਗੱਲ ਦਾ ਵੀ ਜਿਹੜੇ ਇੱਥੇ ਲੋਕ ਬੜੇ ਉਤਸ਼ਾਹ ਨਾਲ ਖਾਲਿਸਤਾਨ ਖਾਲਿਸਤਾਨ, ਇੱਥੇ ਬੜਾ ਖਾਲਿਸਤਾਨ ਆ ਉੱਥੇ ਨਾਲੋਂ ਜ਼ਿਆਦਾ ਲੋਕਾਂ 'ਚ, ਤੁਹਾਡਾ ਕੰਮ ਇਹ ਚਾਹੀਦਾ। ਕਿਉਂਕਿ ਲੋਕ ਪਹਿਲਾਂ ਤਾਂ ਕੈਨੇਡਾ 'ਚ ਘੱਟ ਗਿਆ, ਘਟਿਆ ਕਿਉਂ ਆ ਕੈਨੇਡਾ 'ਚ, ਜਦੋਂ ਨੈਕਸਟੀਗੇਸ਼ਨ ਦੀ ਟ੍ਰੀਟੀ ਸਾਈਨ ਹੋ ਗਈ ਇਹ ਪਤਾ ਲੱਗ ਗਿਆ ਵੀ ਭਾਵਾਂ ਮੇਰੇ ਕੋਲ ਕੈਨੇਡੀਅਨ ਪਾਸਪੋਰਟ ਹੈ, ਹਿੰਦੁਸਤਾਨ ਦੀ ਸਰਕਾਰ ਮੈਨੂੰ ਮੁਕਾ ਸਕਦੀ ਹੈ, ਉਦੋਂ ਤੋਂ ਕੰਮ ਠੰਡਾ ਪੈ ਗਿਆ। ਹੁਣ ਇੱਥੇ ਹਾਲਾਤ ਸਾਜ਼ਗਾਰ ਹੈ, ਇੰਨੇ ਔਖੇ ਨਹੀਂ ਜਿੰਨੀ ਤੁਹਾਨੂੰ ਚਿੰਤਾ ਹੈ। ਕਿੱਦਾਂ ਸਾਜ਼ਗਾਰ ਹੈ? ਇੱਕ ਤਾਂ ਉਹ ਜੁੱਤੋ ਜੁੱਤੀ ਹੋਣ ਡੇ, ਮੈਂ ਦੱਸਿਆ ਤੁਹਾਨੂੰ ਅਕਾਲ ਤਖ਼ਤ ਦੇ 3 ਜਥੇਦਾਰ ਹੈ,
ਉਹਨੂੰ ਸਰ ਤਾਂ ਪੁੱਛੋ ਵੀ ਤੁਸੀਂ ਕਿਹਦੇ ਨਾਲ ਆ ਬਈ, ਜਿਹੜਾ ਤੁਹਾਨੂੰ ਕਹਿੰਦਾ ਨਾ ਵੀ ਅਕਾਲ ਤਖ਼ਤ ਦਾ ਹੁਕਮ ਮੰਨੋ, ਕਿਹਦੇ ਦਾ ਮੰਨੀਏ? ਤਿੰਨ ਜਥੇਦਾਰ ਆ, ਕੋਈ ਕਿਸੇ ਕੋਲ ਜਵਾਬ ਨਹੀਂ ਆ ਸਕਦਾ। ਪਰ ਫਰਜ਼ ਇੱਥੇ ਹੁੰਦਾ ਇਹੋ ਜਿਹੇ ਹਾਲਾਤ ਇਸ ਲਈ ਪੇਚੀਦਾ ਹੋਣ, ਤੁਹਾਡਾ ਫਰਜ਼ ਬਣਦਾ ਹੈ ਵੀ ਤੁਸੀਂ ਪੱਬ 'ਤੇ ਜਾ ਕੇ ਤਾਂ 2 ਘੰਟੇ ਲਾ ਦਿਓਗੇ, ਗੁੱਸਾ ਨਾ ਕਰਿਓ ਕੋਈ, ਪੱਬ 'ਤੇ ਜਾ ਕੇ 2 ਘੰਟੇ ਲਾ ਦਿਓਗੇ। ਇਹੀ ਸਮਾਂ ਮਹੀਨੇ ਵਿੱਚ ਜਾ ਕੇ ਤੁਸੀਂ 10 ਘਰਾਂ ਨੂੰ ਪ੍ਰੇਰਨਾ ਕਰਕੇ ਸਮਝਾਓ ਵੀ ਜਿਹੜੀ ਗੱਲ ਇਹ ਅੱਤਵਾਦੀ ਕਰਦੇ ਸਿੱਖਾਂ ਦੇ ਭਲੇ ਦੀ ਨਹੀਂ, ਉਹਨਾਂ ਤੋਂ ਪ੍ਰਭਾਵ ਨੂੰ ਤੋੜੋ ਅਤੇ ਕੀ ਕਾਰੇ ਉਹਨਾਂ ਨੇ ਕੀਤੇ ਹੈ ਅਤੇ ਤੁਸੀਂ ਉਹਨਾਂ ਦਾ ਆਧਾਰ ਇੱਥੇ ਤੋੜ ਦਿਓ। ਖੁੱਲ੍ਹੇ ਜਾ ਕੇ ਜੇ ਤੁਸੀਂ ਚੈਲੰਜ ਕਰੋ ਨਹੀਂ, ਅਜੇ ਨਹੀਂ ਗੱਲ ਬਣ, ਕਿਉਂਕਿ ਹਾਲਾਤ ਐਸੇ ਆ, ਇਹ ਜ਼ਹਿਰ ਐਸੀ ਹੈ, ਜਿਸ ਵੇਲੇ ਮਨਾਂ 'ਚ ਭਰ ਜਾਏ ਲੋਕ ਤਾਂ ਸਮਝਦੇ ਵੀ ਉਹ ਸਿੱਖੀ ਦੀ ਸੇਵਾ ਕਰਨ ਡਿਆ, ਸਿੱਖੀ ਦੇ ਵਿਰੁੱਧ ਕਰ ਰਿਹਾ, ਸਭ ਕੁਝ ਸਿੱਖੀ ਦੀ ਸੇਵਾ ਕਰ ਰਿਹਾ। ਇਸ ਲਈ ਮਨਾਂ ਦੀ ਜ਼ਹਿਰ ਲਾਉਣੀ ਸੌਖੀ ਗੱਲ ਨਹੀਂ ਹੁੰਦੀ, ਪਰ ਉਹ ਇੱਦਾਂ ਲਈ ਜਾ ਸਕਦੀ ਹੈ ਜੇ ਤੁਸੀਂ ਮਨੁੱਖਾਂ ਨੂੰ ਕਹੋ, ਫਿਰ ਜਾ ਕੇ ਆਪਣੇ ਜਿਹੜਾ ਤੁਸੀਂ ਹਰ ਥਾਂ ਧਿਆਨ ਨਹੀਂ ਦਿੰਦੇ ਇਸ ਗੱਲ 'ਤੇ, ਇਹ 'ਚ ਇਸਤਰੀਆਂ ਦਾ ਬੜਾ ਵੱਡਾ ਰੋਲ ਹੋ ਸਕਦਾ। ਉਹ ਜਾ ਕੇ ਆਪਣੀਆਂ ਭੈਣਾਂ ਨੂੰ ਸਮਝਾਉਣ, ਕਹਿਣ ਵੀ ਕਿਸ ਕੁਰਾਹੇ ਪਏ ਹੋਏ ਹੈ, ਇਹ ਸਾਰੀਆਂ ਚੀਜ਼ਾਂ ਕਰੋ ਤੁਸੀਂ ਤਾਂ ਇੱਥੋਂ ਉਹਨਾਂ ਦਾ ਆਧਾਰ ਟੁੱਟ ਸਕਦਾ। ਸੋ ਅਵਸਥਾ ਪੈਦਾ ਹੋ ਗਈ ਹੈ, ਕਿਉਂਕਿ ਹੁਣ ਉੱਥੇ ਜਿਹੜੀ ਹਾਲਾਤ ਹੈ ਉਸ 'ਚ ਨਿਰਾਸ਼ਤਾ ਔਰ ਮਾਯੂਸੀ ਲੈ ਆਉਂਦੀ। ਇਹ ਤੁਹਾਡਾ ਬੜਾ ਵੱਡਾ ਫਰਜ਼ ਬਣਦਾ। IWA ਜਿੱਦਾਂ ਸ਼ੁਰੂ ਹੋਈ ਸੀ ਹਿੰਦੁਸਤਾਨੀ ਮਜ਼ਦੂਰ ਸਭਾ ਦੇ ਨਾਂ ਉੱਤੇ, ਜਿੱਥੇ ਮਜ਼ਦੂਰ ਦਾ ਨਾਮ ਵੀ ਸੀ ਅਤੇ ਭਾਰਤ ਦਾ ਨਾਮ ਵੀ ਸੀ, ਜੇ ਉਸ ਨਾਂ ਨੂੰ ਉੱਚਾ ਕਰਨ ਦੀ ਅੱਜ ਲੋੜ ਹੈ ਤਾਂ ਇੱਦਾਂ ਹੀ ਉੱਚਾ ਹੋ ਸਕਦਾ ਹੈ ਕਿ ਤੁਸੀਂ ਇੱਥੇ ਅੱਤਵਾਦ ਜਿਹੜਾ ਹੈ ਉਹਨੂੰ ਇੱਦਾਂ ਨਖੇੜ ਕੇ ਰੱਖ ਦਿਓ, ਉਹਨਾਂ ਨੂੰ ਕੋਈ ਜਾਨਾਧਾਰ ਰਹੇ ਨਾ। ਇਸ ਤਰ੍ਹਾਂ ਕਰਕੇ ਤੁਸੀਂ 50ਵੀਂ ਵਰੇਗੰਢ ਜਿਹੜੀ ਹੈ ਇਹਨੂੰ ਚੰਗੀ ਤਰ੍ਹਾਂ ਮਨਾ ਸਕਦੇ ਹੈ, ਔਰ ਤੁਸੀਂ ਪੁਰਾਣੇ ਸਾਰੇ ਲੋਕ ਜਿਨ੍ਹਾਂ ਨੇ ਇੱਥੇ ਦੇਣ ਦਿੱਤੀ ਹੈ ਇਸ ਸੰਗਠਨ ਨੂੰ ਬਣਾਉਣ ਦੀ, ਉਹਨਾਂ ਨੂੰ ਯਾਦ ਕਰ ਸਕਦੇ ਹੈ। ਮੈਂ ਇਹ ਕਹਿ ਕੇ ਤੁਹਾਡੇ ਤੋਂ ਖਿਮਾ ਮੰਗਦਾ। ਕਾਮਰੇਡਸ ਬੈਠ ਜਾਓ, ਮੈਂ 2-3 ਅਨਾਊਂਸਮੈਂਟਸ ਵੀ ਕਰਨੀ ਆ। ਪਹਿਲੀ ਤਾਂ ਇਹ ਵੀ ਮੀਟਿੰਗ ਤੋਂ ਬਾਅਦ ਐਗਜ਼ੈਕਟਿਵ ਕਮੇਟੀ ਮੈਂਬਰ ਜਿਹੜੇ ਐਸੋਸੀਏਸ਼ਨ ਆਫ ਇੰਡੀਅਨ ਕਮਿਊਨਿਸਟ ਦੇ ਹਨ, ਉਹਨਾਂ ਦੀ ਮੀਟਿੰਗ ਹੈ ਇੱਥੇ ਚ ਨੇੜੇ ਤੇੜੇ ਹੋ ਜਾਣੀ ਆ, ਇਸ ਕਰਕੇ ਉਹ ਇੱਥੇ ਇੱਥੇ ਅਨਾਊਂਸਮੈਂਟ ਜਾਵੇ। ਆ ਤਾਂ ਕਹਿੰਦੇ ਸੀ ਸਾਨੂੰ ਜਦ ਅਸੀਂ ਮੀਟਿੰਗ ਸੈਚਰਡੇ ਦੀ ਰੱਖੀ ਵੀ ਸੈਚਰਡੇ ਨੂੰ ਵੀ ਲੋਕ ਛੱਡਦੇ ਨਹੀਂ ਕੰਮ, ਪਰ ਆਹ ਮੀਟਿੰਗ ਅਸੀਂ ਇਹ ਪਹਿਲਾਂ ਸਮਝਿਆ ਸੀ ਜੇ 500 ਤੋਂ ਉੱਤੇ ਬੰਦਾ ਹੋ ਜਾਏ ਤਾਂ ਸਾਡੀ ਗ੍ਰੇਟ ਸਕਸੈਸ ਹੋਏਗੀ ਸੈਚਰਡੇ, ਪਰ 500 ਤੋਂ ਉੱਤੇ ਜ਼ਿਆਦਾ ਬੰਦੇ ਹੋਏ ਆ ਇੱਥੇ, 600 ਦੇ ਲਗਭਗ ਬੰਦਾ ਇਸ ਮੀਟਿੰਗ ਵਿੱਚ ਹਾਜ਼ਰ ਹੋਇਆ ਜਿਹੜਾ ਇਹ ਦੱਸਦਾ ਆ ਵੀ ਇੰਡੀਅਨ ਵਰਕਰਸ ਐਸੋਸੀਏਸ਼ਨ ਦੇ ਪਲੇਟਫਾਰਮ 'ਤੇ ਅਸੀਂ ਹੋਰ ਵੀ ਵੱਡੀਆਂ ਮੀਟਿੰਗਾਂ ਕਰਨ ਦੇ ਯੋਗ ਹਾਂ, ਔਰ ਅਸੀਂ ਸਾਡੀ ਤਸੱਲੀ ਆ ਇਹ ਸਕਸੈਸ ਨਾਲ। ਇਹਦੇ ਵਿੱਚ ਸਾਊਥਾਲ ਦੀ IWA ਦੀ ਕਾਂ ਜਿਹੜੀ ਹੈ ਉਸ ਨੇ ਰਾਤ ਦਿਨ ਹੱਡ ਭਰਨੀ ਮਿਹਨਤ ਕੀਤੀ ਹੈ, ਇਹਦੀ ਕਾਮਯਾਬੀ ਕਰਨ ਲਈ ਮੈਂ ਤੁਹਾਡੇ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਇਹ ਤੋਂ ਵੱਧ ਕੇ ਜਿਹੜੀਆਂ ਬ੍ਰਾਂਚਾਂ ਬਾਹਰੋਂ ਆਈਆਂ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ 4 ਵਜੇ ਇੱਥੇ ਪਹੁੰਚੇ, 4 ਵਜੇ ਪਹੁੰਚੇ, ਔਰ ਉਹਨਾਂ ਦੀ ਹਾਜ਼ਰੀ ਵੀ ਮੋਰ ਦੈਨ ਸੈਟਿਸਫੈਕਟਰੀ ਆ। ਲਾਸਟਲੀ ਆਲ ਦੋਸ ਫਰੈਟਰਨਲ ਡੈਲੀਗੇਟਸ ਹੂ ਕੇਮ ਹੀਅਰ ਐਂਡ ਆਈਡੈਂਟੀਫਾਈਡ ਦੈਮਸੈਲਵ ਵਿਦ ਦ ਕਾਜ਼ ਆਫ ਦ ਇੰਡੀਅਨ ਵਰਕਰਸ ਐਸੋਸੀਏਸ਼ਨ, ਆਈ ਐਮ ਵੈਰੀ ਵੈਰੀ ਗ੍ਰੇਟਫੁਲ ਟੂ ਦੈਮ ਐਂਡ ਆਈ ਅਸ਼ੋਰ ਦੈਮ ਦੈਟ ਵੀ ਵਿਲ ਫਰਦਰ ਸਟਰੈਂਥਨ ਆਰ ਬੌਂਡਸ ਵਿਦ ਦ ਫਾਈਟਿੰਗ ਪੀਪਲ ਆਫ ਗ੍ਰੇਟ ਬ੍ਰਿਟੇਨ।